जी कहने च बड़ी खुशी है। उन्होंने इन-लॉज देना हम तो आप ਜਿਹੜੀ मैं दास ਕਹਿਣ ਲੱਗਾ ਸੀ ਉਹ ਗੱਲ ਹੈ ਸਿਰਫ ਇੰਨੀ ਆ ਕਿ ਜੋ ਸਾਡੇ ਬਜ਼ੁਰਗ ਹੋਏ ਹਨ ਉਹਨਾਂ ਦਾ ਕਿਰਦਾਰ ਉਹਨਾਂ ਦਾ ਆਚਰਣ ਕਿੱਦਾਂ ਦਾ ਸੀ ਔਰ ਪਬਲਿਕ ਲਾਈਫ ਦੇ ਵਿੱਚ ਰਹਿੰਦਿਆਂ ਹੋਇਆਂ ਲੋਕ ਤੁਹਾਨੂੰ ਦੇਖ ਕੇ ਤੁਹਾਨੂੰ ਆਪਣੇ ਰੋਲ ਮਾਡਲ ਬਣਾਉਂਦੇ ਹਨ। ਉੱਦਾਂ ਵੀ ਆਪਣੇ ਇੱਕ ਸਿੱਖ ਦਾ ਜੋ ਜੀਵਨ ਹੈ ਉਹ ਸਿੰਪਲ ਸੁਧਾਰਨ ਅਤੇ ਸੋਹਣੇ ਆਚਰਨ ਵਾਲਾ ਹੈ। ਜੋ ਵੀ ਆਪਾਂ ਪਬਲਿਕ ਲਾਈਫ ਵਿੱਚ ਰਹਿੰਦੇ ਹਾਂ ਆਪਾਂ ਨੂੰ ਆਪਣਾ ਜੀਵਨ ਉਹਨਾਂ ਵਰਗਾ ਬਣਾਵਾਂਗੇ ਤੇ ਅਸੀਂ ਉਹਨਾਂ ਵਰਗੇ ਬਣ ਸਕਾਂਗੇ ਤਾਂ ਹੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। 2 ਮਿੰਟ ਵਾਸਤੇ ਬੀਬੀ ਮੀਨਾਕਸ਼ੀ ਜੀ ਸੂਦ दो मिनट वास्ते बीबी मीनाक्षी जी सूद संगत के दर्शन करने चाहते हैं। तो इन्हों तो बाद आप जो प्रोग्राम है वो रामगढ़िया कौंसल यूके के नाल साझा करांगे। साझे तौर पर फिर मैं इनवाइट करांगा मानयोग भाजी सरदार सिंह जी भंबरा होरां नूं। तो 2 मिनट वास्ते आप मीनाक्षी जी पासों वो की कहना चाहते हैं। ठीक है आज सबको मेरे नमस्ते। हम सब यहाँ पे पूरा परिवार सूद परिवार आज आए हैं और आज हम गुरुद्वारा कमेटी के और खास करके पूरे परिवार के जो सिख परिवार हमारे भाई बहन दोस्त हैं उनके हम बहुत बहुत धन्यवाद करते हैं क्योंकि उन्होंने हमें ये अवसर दिया कि हम अपने डैड जी के जो शुरू किया था उन्होंने एक ऐसा खास और बहुत ही नेक काम जो उन्होंने किया था उसको आज हम अपने अगली जनरेशन जो हमारे बच्चे हैं उनके आगे बच्चे हैं उनके साथ हम शेयर कर सकते हैं। उनको हमारी इस श्रद्धा का और इस संस्कार का पता चला है आज, तो उसके लिए हम आप सबके बहुत बहुत शुक्रगुजार। आज आप सबको गुरुद्वारे की 40वीं वर्षगांठ के लिए बहुत बहुत मुबारक हो और गुरु जी महाराज से यही प्रार्थना है कि हम सब जो है इसी तरह उनके साथ जुड़े रहें और इस कम्युनिटी के साथ जुड़े रहें। धन्यवाद। थैंक यू वेरी मच मीनाक्षी जी सूद टॉप ऑफ द सूद फैमिली। बहुत बहुत आपका सारे परिवार का धन्यवाद। आप यहाँ आए और अपना सारे परिवार ने समय दिया हमको और भगवान ऐसी ही कृपा आप पर बनाए रखे। ये हमारी अरदास है भगवान के चरणों में। सतगुरु कृपा करे सारे सानू खुशियां दी बख्शिश करे। हुण जिस तरह दास ने पहला बेनती की सी कि आपां हुण प्रोग्राम जो है वो साझा करना है रामगढ़िया कौंसल यूके दे नाल। उसकी जो शुरुआत है वो साडे मानयोग सरदार लक्ष्मण सिंह जी भंबरा जो PRO हैं
यूके ਦੇ ਰਾਮਗੜੀਆ ਕਾਉਂਸਲ यूके ਦੇ ਪਬਲਿਕ ਰਿਲੇਸ਼ਨਸ ਆਫਿਸਰ ਬਹੁਤ ਹੀ ਇਹਨਾਂ ਨੂੰ ਲਗਨ ਹੈ ਕੰਮ ਕਰਨ ਦੀ ਕਮਿਊਨਿਟੀ ਵਾਸਤੇ ਦੁਨੀਆ ਆਪਣੇ ਆਮ ਲੋਕਾਂ ਵਾਸਤੇ ਔਰ ਇਹ ਕਾਫੀ ਐਕਟਿਵ ਹਨ ਆਪਣੇ ਏਰੀਏ ਵਿੱਚ ਵੀ ਟੋਰੀ ਪਾਰਟੀ ਨਾਲ ਮੇਰਾ ਗੱਲ ਸੰਬੰਧ ਰੱਖਦੇ ਹਨ ਤਾਂ ਉੱਥੇ ਕਾਫੀ ਪਬਲਿਕ ਸਰਵਿਸ ਵਿੱਚ ਡਟੇ ਰਹਿੰਦੇ ਹਨ ਤੋਂ ਪਹਿਲਾਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਉੱਪਰ ਆਉਣ ਆਪਣੇ ਕੁਝ ਵਿਚਾਰ ਸਾਂਝੇ ਕਰਨ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਉਹਨਾਂ ਨਾਲ ਆਪਾਂ ਸਾਂਝਾ ਕਰਕੇ ਪ੍ਰੋਗਰਾਮ ਕਰਾਂਗੇ ਤੋਂ ਜੋ ਨੁਮਾਇੰਦੇ ਹਨ ਸਾਡੇ ਮਾਨਯੋਗ ਵੀਰ ਸਾਰੇ ਹੀ ਪ੍ਰਧਾਨ ਸਾਹਿਬ ਵੱਖਰੀ ਵੱਖਰੀ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਸਾਹਿਬ ਸੈਕਟਰੀ ਸਾਹਿਬ ਉਹਨਾਂ ਨੂੰ ਫਿਰ ਅਸੀਂ ਇਨਵਾਈਟ ਕਰਾਂਗੇ ਤੋਂ ਜਿਵੇਂ ਵੀ ਜਿਹੜਾ ਜੈਂਟਲਮੈਨ ਨੂੰ ਆਪਾਂ ਇੱਥੇ ਸਟੇਜ ਤੇ ਬੁਲਾਵਾਂਗੇ ਉਹਦੇ ਨਾਲ ਹੀ ਉਹਨਾਂ ਦੇ ਭੈਣ ਜੀ ਆਏ ਹਨ ਉਹਨਾਂ ਦੇ ਵਾਈਫ ਉਹਨਾਂ ਦਾ ਸਨਮਾਨ ਵੀ ਉਧਰ ਪਾਸੇ ਉਸੇ ਵੇਲੇ ਹੋ ਜਾਏਗਾ ਆਪਾਂ ਥੋੜਾ ਜਿਹਾ ਫਿਰ ਉਸ ਤਰ੍ਹਾਂ ਸਮਾਂ ਬਚਾਵਾਂਗੇ ਸਾਰਿਆਂ ਵਾਸਤੇ ਸਾਰੇ ਡੈਲੀਗੇਟਸ ਜੋ ਹਨ ਆਪ ਜੀ ਵਾਸਤੇ ਇਹ ਤੁਛ ਜਿਹਾ ਸੇਵਾ ਹੈ ਇੱਕ ਗਿਫਟ ਹੈ ਆਪ ਜੀ ਵਾਸਤੇ ਵੀਰਾਂ ਵਾਸਤੇ ਵੀ ਭੈਣਾਂ ਵਾਸਤੇ ਵੀ ਤੋਂ ਇੱਕ ਜੋ ਆਪਾਂ ਮੋਮੈਂਟੋ ਜਿਹਾ ਬਣਾਇਆ ਹੈ ਉਹ ਬਖਸ਼ ਦੇ ਵਿੱਚ ਹੈ ਉਹ ਵੀਰਾਂ ਨੂੰ ਮਿਲੇਗਾ ਉਹ ਭੈਣਾਂ ਨੂੰ ਨਾ ਦੇਾਂਗੇ ਇਸ ਘਰ ਵਿੱਚ ਇੱਕ ਹੋ ਜਾਏਗਾ ਜਿਹੜੀਆਂ ਜਿਹੜੇ ਵੀਰ ਜਾਂ ਭੈਣਾਂ ਇਕੱਲੇ ਹਨ ਉਹਨਾਂ ਨੂੰ ਵੱਖਰੇ ਤੌਰ ਤੇ ਦਿੱਤਾ ਜਾਏਗਾ ਤੋਂ ਮੈਂ ਹੁਣ ਆਪ ਜੀ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਸਰਦਾਰ ਲక్ష్మణ ਸਿੰਘ ਜੀ ਨੂੰ ਬੁਲਾਵਾਂਗਾ ਸਰਦਾਰ ਲక్ష్మణ ਸਿੰਘ ਜੀ ਕਮਰਾ ਆਓ ਅਤੇ ਆਪਣੇ ਪ੍ਰੋਗਰਾਮ ਦਾ ਆਗਾਜ਼ ਆਪਾਂ ਕਰ ਸਕਦੇ ਸਾਹਿਬਾਨ ਦੀ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਰੂਪ ਸਾਧ ਸੰਗਤ ਆਓ ਸਭ ਤੋਂ ਪਹਿਲਾਂ ਸਾਹਿਬਾਨ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਦੋ ਸ਼ਬਦ ਰਿਸਪੈਕਟਿਵ honorable Lord Provost Philip they are here to witness 40th anniversary and 298th anniversary of Maharaja Jassa Singh Ramgarhia. We're going to talk about Maharaja Jassa Singh Ramgarhia and his legacy. So, ਅੱਜ ਦਾ ਜੋ ਮੇਨ ਹੈ ਸਾਡੇ ਕੌਮ ਦੇ ਮਹਾਨ ਸ਼ਹੀਦ ਕੌਮ ਦੇ ਸਾਂਝੇ ਹੁੰਦੇ ਨੇ ਜਾਤੀ ਤੋਂ ਉੱਪਰ ਉੱਠ ਕੇ ਸ਼ਹੀਦ ਸਾਂਝੇ ਹੁੰਦੇ ਨੇ ਸ਼ਹੀਦ ਕੌਮ ਦੇ ਮੋਤੀ ਨੇ ਜਿਹੜੇ ਮੋਤੀ ਉਸ ਧਾਗੇ ਵਿੱਚ ਪਰੋਏ ਜਾਂਦੇ ਨੇ ਧਾਗਾ ਉਹ ਹੈ ਪੰਥ ਅਸੀਂ ਸਾਰੇ ਪੰਥ ਦੇ ਹਿੱਸੇ ਔਰ ਪੰਥ ਦੇ ਪਾਠ ਹਾਂ ਤੇ ਸਾਰੇ ਹੀ ਅਕਾਲ ਤਖ਼ਤ ਨੂੰ ਸਮਰਪਿਤ ਹਾਂ ਇੱਥੇ ਜਾਤੀ ਦਾ ਤੇ ਪਰਸਨਲ ਕਿਸੇ ਦਾ ਕੋਈ ਵਿਤਕਰਾ ਨਹੀਂ ਗੁਰੂ ਘਰ ਸਭ ਦਾ ਸਾਂਝਾ ਹੈ ਐਂਡ ਪੰਥ ਸਭ ਦਾ ਸਾਂਝਾ ਹੈ ਜਦੋਂ ਅਸੀਂ ਸ਼ਹੀਦਾਂ ਦੀ ਗੱਲ ਕਰਦੇ ਹਾਂ ਬਹਾਦਰਾਂ ਦੀ ਗੱਲ ਕਰਦੇ ਹਾਂ ਬਹਾਦਰ ਸਾਰੇ ਇਸ ਮਾਲਾ ਦੇ ਮੋਤੀ ਨੇ ਪਰ ਅਸੀਂ ਆਪਣਾ ਆਪਣਾ ਮੋਤੀ ਚਮਕਾਉਣ ਦੇ ਸਾਰੇ ਹੀ ਹੱਕਦਾਰ ਹਾਂ ਉਹਨਾਂ ਮੋਤੀਆਂ ਵਿੱਚੋਂ ਅੱਜ ਉਸ ਮੋਤੀ ਉਸ ਮਹਾਨ ਸੂਰਬੀਰ ਸਿਆਣੇ ਨਿਤਾੜਕ ਯੋਧੇ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਦੇ ਜੀਵਨ ਤੇ ਆਪਾਂ ਥੋੜੀ ਜਿਹੀ ਝਾਕ ਪਾਵਾਂਗੇ ਉਸ ਝਾਕ ਪਹਿਲਾਂ ਕਿਉਂਕਿ ਅੱਜ ਪਹਿਲਾ ਮੌਕਾ ਹੈ ਜੋ ਗਲਾਸਗੋ ਵਿੱਚ ਅਸੀਂ ਇਕੱਤਰ ਹੋਏ ਹਾਂ Ramgarhia Council UK formed in 1972 is the oldest organization in United Kingdom. Ramgarhia Council UK ਬਣੀ ਕਿਉਂ ਸੀ ਪਰਸਪਰ ਤਾਲਮੇਲ ਗੁਰਦੁਆਰਿਆਂ ਦਾ ਤਾਲਮੇਲ ਸਮਾਜਿਕ ਕੰਮ ਹੈਰੀਟੇਜ ਨੂੰ ਸਾਂਭਣਾ ਆਪਣੇ ਭਵਿੱਖ ਆਉਣ ਵਾਲੇ ਭਵਿੱਖ ਉਸ ਬਾਰੇ ਸੋਚਣਾ ਇਹ ਸਾਰੇ ਮੰਤਵ ਸਨ ਉਹਨਾਂ ਵਿੱਚੋਂ ਇੱਕ ਜੋ ਹੈਰੀਟੇਜ ਦਾ ਸੀ ਇਤਿਹਾਸ ਦਾ ਸੀ ਜੋ ਆਪਾਂ ਅੱਜ ਕਰ ਰਹੇ ਹਾਂ ਰਾਮਗੜੀਆ ਕੌਂਸਲ ਯੂਕੇ ਨੇ ਪਿਛਲੇ ਸਾਲਾਂ ਵਿੱਚ ਜੋ ਕੰਮ ਕੀਤੇ ਨੇ
ਉਹਨਾਂ ਕੰਮਾਂ ਦਾ ਸੰਖੇਪ ਜਿਹਾ ਹੀ ਵਰਣਨ ਮੈਂ ਕਰਾਂਗਾ ਕਿਉਂਕਿ ਸਮਾਂ ਕਾਫੀ ਲਿਆ ਗਿਆ ਹੈ। ਰਾਮਗੜੀਆ ਕੌਂਸਲ ਵੱਲੋਂ ਬੜੇ ਪਿਆਰ ਤੇ ਸ਼ਰਧਾ ਨਾਲ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦਿਵਸ ਮਿਸਟਰ ਡੇ ਦੇ ਤੌਰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਗਿਆ। ਇਤਿਹਾਸ ਬਾਰੇ ਜੋ ਟੇਪਾਂ, ਸੀਡੀਜ਼, DVDs, ਬਾਬਾ ਹਰਦਾਸ ਸਿੰਘ ਜੀ ਦੇ ਜੀਵਨ ਤੇ ਪੁਸਤਕਾਂ, ਰਾਮਗੜੀਆ ਇਤਿਹਾਸ 500 ਸਾਲ ਗੁਰੂ ਦੇ ਨਾਲ, ਇੰਗਲਿਸ਼ ਵਿੱਚ, ਪੰਜਾਬੀ ਵਿੱਚ, ਉਹ ਵੀ ਬਣਵਾਇਆ ਗਿਆ। ਡਾਕੂਮੈਂਟਰੀ ਜੋ ਬੁੰਗਿਆਂ ਤੇ ਸੀ ਉਹ ਤੁਸੀਂ YouTube ਤੇ ਵੀ ਦੇਖ ਸਕਦੇ ਹੋ। ਰਾਮਗੜੀਆ ਬੁੰਗਾ ਬਾਈ ਸੰਗਤ TV, ਉਹ ਅਜੇ ਵੀ YouTube ਤੇ ਹੈ। ਡਾਕੂਮੈਂਟਰੀ ਮਹਾਰਾਜਾ ਜੱਸਾ ਸਿੰਘ ਦੇ ਮਹਿਲ, ਮੱਤੇਵਾਲ ਤੇ ਪਿੰਡ ਸੁਰ ਸਿੰਘ, ਰਾਮਗੜੀਆ ਗੇਟ। ਅਤੇ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੈ ਕਿ ਜੋ ਰਾਮਗੜੀਆ ਮਹਿਲ ਹੈ ਉਸ ਨੂੰ ਖਰੀਦ ਕੇ ਇੱਕ ਟਰਸਟ ਬਣਾ ਦਿੱਤਾ ਗਿਆ ਹੈ। ਰਾਮਗੜੀਆ ਗੇਟ ਪਿਛਲੀ ਮਈ ਵਿੱਚ ਸੰਗਤਾਂ ਦੇ ਸਪੁਰਦ ਕਰ ਦਿੱਤਾ ਗਿਆ ਹੈ। ਉਹ ਕੰਪਲੀਟ ਅੰਮ੍ਰਿਤਸਰ ਚਾਟੀਵਿੰਡ ਏਰੀਏ ਦੇ ਵਿੱਚ ਬਣਿਆ ਹੈ। ਉਸ ਵਿੱਚ ਜਿਤਨਾ ਵੀ ਸਹਿਯੋਗ ਉੱਥੇ ਦੀਆਂ ਸੰਗਤਾਂ ਨੇ ਸਾਡੇ ਤੋਂ ਲਿਆ, ਦਾਸ ਪਿੱਛੇ ਨਹੀਂ ਹਟੇ। ਉਹ ਜੋ ਵੀ ਉਹਨਾਂ ਨੇ ਸਾਡੇ ਜਿੰਮੇ ਸੇਵਾ ਲਾਈ ਉਹ ਦਾਸਾਂ ਨੇ ਕੀਤੀ। ਰਾਮਗੜੀਆ ਡੇ ਅਸੀਂ ਅਫਰੀਕਾ ਵਿੱਚ 2019 ਵਿੱਚ ਮਨਾਇਆ ਔਰ ਬੜੇ ਹੀ ਸੁਚੱਜੇ ਢੰਗ ਨਾਲ 3 ਦਿਨ ਉੱਥੇ ਰਿਲੀਜੀਅਸ ਕਾਨਫਰੰਸ ਚੱਲੇ। ਸੰਗਤਾਂ ਨੇ ਇੰਨਾ ਉਤਸ਼ਾਹ ਦਿੱਤਾ ਕਿ ਹਰ ਸਾਲ ਜ਼ਰੂਰ ਤੁਸੀਂ ਦੇਸ਼ਾਂ ਵਿੱਚ ਅਜਿਹੇ ਦਿਨ ਮਨਾਓ। ਉਸੇ ਲਈ ਨੂੰ ਰੱਖਦੇ ਹੋਏ ਅਸੀਂ ਮਹਾਰਾਜਾ ਜੱਸਾ ਸਿੰਘ ਡੇ ਕੈਨੇਡਾ ਵਿੱਚ ਵੀ ਬੁੱਕ ਕੀਤਾ, ਪਰ ਕੋਵਿਡ ਦੇ ਦੌਰਾਨ ਇਹ ਪ੍ਰੋਗਰਾਮ ਨਹੀਂ ਹੋ ਸਕਿਆ, ਕੈਂਸਲ ਕਰਨੇ ਪਏ। ਅੱਜ ਇਹ ਪਹਿਲਾ ਪ੍ਰੋਗਰਾਮ ਕੋਵਿਡ ਤੋਂ ਬਾਅਦ ਗਲਾਸਗੋ ਵਿਖੇ ਹੋ ਰਿਹਾ ਹੈ। ਇਹੋ ਜਿਹੇ ਉਪਰਾਲੇ ਅਸੀਂ ਹਾਊਸ ਆਫ ਲਾਰਡ ਐਂਡ ਪਾਰਲੀਮੈਂਟ ਲੰਡਨ ਵਿੱਚ ਇਹ ਪ੍ਰੋਗਰਾਮ ਕੀਤੇ। ਸੋ ਰਾਮਗੜੀਆ ਕੌਂਸਲ UK ਜੋ ਵੀ ਸਾਨੂੰ ਸੁਝਾਅ ਆਏ, ਜੋ ਵੀ ਕੰਮ ਸਾਡੇ ਜਿੰਮੇ ਲੱਗੇ, ਅਸੀਂ ਇਹਨਾਂ ਨੂੰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਸ਼ਹੀਦ ਕੌਮਾਂ ਦੇ ਸਾਂਝੇ ਹੁੰਦੇ ਇਹਨਾਂ ਦੀਆਂ ਕੁਰਬਾਨੀਆਂ ਤੇ ਹੀ ਕੌਮਾਂ ਖੜੀਆਂ ਨੇ। ਸਾਡਾ ਇਸ਼ਕ ਤਲਵਾਰਾਂ ਤੇ ਰਿਹਾ ਚੱਲਦਾ, ਸੂਲੀ ਉੱਤੇ ਜਵਾਨੀਆਂ ਰੋਲੀਆਂ ਨੇ। ਅਸੀਂ ਜ਼ਿੰਦਗੀ ਮੌਤ ਦੀ ਲਾਭਬਾਜ਼ੀ, ਪਾਪ ਜ਼ੁਲਮ ਦੀਆਂ ਗੰਢਾਂ ਖੋਲੀਆਂ ਨੇ। ਅਸੀਂ ਖੇਡੇ ਤਾਂ ਸਿਰਾਂ ਦੇ ਨਾਲ ਖੇਡੇ, ਲਹੂ ਭਰੀਆਂ ਪਿਚਕਾਰੀਆਂ ਡੋਲੀਆਂ ਨੇ। ਲੋਕੀ ਰੰਗ ਨਾਲ ਹੋਲੀਆਂ ਖੇਡਦੇ ਨੇ, ਬਹਾਦਰਾਂ ਖੂਨ ਦੀਆਂ ਹੋਲੀਆਂ ਖੇਡੀਆਂ। ਅਜਿਹਾ ਇਹ ਬਹਾਦਰ ਮਹਾਰਾਜਾ ਜੱਸਾ ਸਿੰਘ ਸੀ, ਜਿਨ੍ਹਾਂ ਦਾ ਜਨਮ 5 ਮਈ 1723 ਨੂੰ ਪਿਤਾ ਗਿਆਨੀ ਭਗਵਾਨ ਸਿੰਘ ਅਤੇ ਮਾਤਾ ਗੰਗੋ ਦੇ ਘਰ ਹੋਇਆ। 18ਵੀਂ ਸਦੀ ਦੇ ਉਹ ਮਹਾਨ ਰੋਗ, ਚੌੜਾ ਚਿਹਰਾ, ਲੰਮਾ ਕੱਦ, ਚੌੜਾ ਮੱਥਾ ਅਤੇ ਛਾਤੀ ਤੇ ਨਿਰਮਲ ਬੁੱਧੀ ਤੇ ਪੂਰਨ ਗੁਰਸਿੱਖ ਤੇ ਨਿਤਨੇਮੀ, ਪਰਉਪਕਾਰੀ ਤੇ ਨੀਤੀਵਾਨ ਅਤੇ ਬੜੇ ਹੀ ਸੂਝਵਾਨ ਤੇ ਨਤੜਕ ਯੋਧੇ ਸਨ। ਇਹਨਾਂ ਦਾ ਖਾਨਦਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੈ। ਭਾਈ ਝਾੜੂ, ਭਾਈ ਮੁਕੰਦ, ਭਾਈ ਰਾਮੂ, ਬਿਧੀ ਚੰਦ ਤੇ ਬਾਬਾ ਹਰਦਾਸ ਸਿੰਘ ਅਤੇ ਗਿਆਨੀ ਭਗਵਾਨ ਸਿੰਘ, ਜੋ ਗੁਰੂ ਨਾਨਕ ਦੇਵ ਜੀ ਤੋਂ ਲਾ ਕੇ ਇਹ ਪੀੜ੍ਹੀ ਚੱਲੀ ਆ ਰਹੀ ਹੈ। ਪਿੰਡ ਸੁਰ ਸਿੰਘ ਦੇ ਨਾਲ ਸੰਬੰਧਿਤ ਸੀ। ਮੈਂ ਥੋੜਾ ਜਿਹਾ ਸ਼ਾਰਟਕਟ ਹੀ ਹੁਣ ਜਾਣਾ ਹੈ। ਬਾਬਾ ਹਰਦਾਸ ਸਿੰਘ ਜੀ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਅਤੇ ਉਹਨਾਂ ਦੇ ਨਾਲ ਜੰਗਾਂ ਵਿੱਚ ਹਿੱਸਾ ਲਿਆ। ਫਿਰ ਬੰਦਾ ਸਿੰਘ ਬਹਾਦਰ ਨਾਲ ਜੰਗਾਂ ਲੜੀਆਂ ਤੇ ਪੰਜਾਬ ਵੱਲ ਆਉਂਦਿਆਂ ਬਜਵਾੜੇ ਦੀ ਲੜਾਈ ਵਿੱਚ ਬਾਬਾ ਹਰਦਾਸ ਸਿੰਘ ਜੀ ਸ਼ਹੀਦੀ ਪਾ ਗਏ। ਨਾਦਰ ਸ਼ਾਹ ਤੇ ਜ਼ਕਰੀਆ ਖਾਨ ਦੀਆਂ ਫੌਜਾਂ ਦਾ ਟਾਕਰਾ 1738 ਵਿੱਚ ਵਜ਼ੀਰਾਵਾਲਾ ਪਿੰਡ ਜ਼ਿਲ੍ਹਾ ਗੁਜਰਾਂਵਾਲੇ ਦੇ ਲਾਗੇ ਹੋਇਆ, ਜਿਸ ਵਿੱਚ ਜੱਸਾ ਸਿੰਘ ਨੇ ਬੜੀ ਬਹਾਦਰੀ ਨਾਲ ਲੜਾਈ ਕੀਤੀ ਅਤੇ ਪੂਰਨ ਤੌਰ ਤੇ ਫੌਜੀ ਜੀਵਨ ਅਪਣਾ ਲਿਆ। ਇਸ ਲੜਾਈ ਵਿੱਚ ਗਿਆਨੀ ਭਗਵਾਨ ਸਿੰਘ ਜੀ ਸ਼ਹੀਦੀ ਪਾ ਗਏ। ਪਿਤਾ ਵੀ ਸ਼ਹੀਦ, ਬਾਬਾ ਵੀ ਸ਼ਹੀਦ। ਇਹੋ ਜਿਹੇ ਸੂਰਬੀਰ ਜਿਹੜੇ ਕੌਮ ਤੋਂ ਪਿੱਛੇ ਨਹੀਂ ਹਟੇ, ਆਪ ਬਾਗਡੋਰ ਸੰਭਾਲ ਲਏ।
ਉਸ ਮਿਸਲ ਦੀ ਜਿਸ ਦੇ ਮੁਖੀ ਨੰਦ ਸਿੰਘ ਸਨ, ਸੰਗਾਨੀਆਂ ਮਿਸਲ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਜੱਸਾ ਸਿੰਘ ਹੋਰਾਂ ਨੇ ਇਸ ਦੀ ਬਾਗਡੋਰ ਸੰਭਾਲੀ। ਇਸ ਸਮੇਂ ਦੌਰਾਨ ਜਦੋਂ ਜ਼ਕਰੀਆ ਖਾਨ ਲਾਹੌਰ ਦਾ ਫੌਜਦਾਰ, ਲਾਹੌਰ ਦਾ ਗਵਰਨਰ ਬਣਿਆ, ਉਹਨਾਂ ਨੇ ਤੇ ਅੱਤ ਚੱਕ ਲਈ। ਸਿੱਖਾਂ ਦਾ ਨਾਮ ਨਿਸ਼ਾਨ ਮਿਟਾਉਣ ਲਈ ਜੋ ਇਸ ਲੜਾਈ ਵਿੱਚ ਜ਼ਕਰੀਆ ਖਾਨ ਦੀ ਜਦੋਂ ਇਹਨਾਂ ਦੀ ਸ਼ਾਹ ਦੇ ਹਮਲੇ ਦੀ ਟਾਕਰਾ ਕਰਦਿਆਂ ਇਹਨਾਂ ਨੇ ਜ਼ਕਰੀਆ ਖਾਨ ਦੀ ਜਾਨ ਬਚਾਈ ਸੀ, ਜਿਸ ਕਰਕੇ ਉਸਨੇ ਇਨਾਮ ਵਿੱਚ 5 ਪਿੰਡ ਇਹਨਾਂ ਨੂੰ ਇਨਾਮ ਵਿੱਚ ਦਿੱਤੇ ਤੇ ਬੱਲਾ ਪਿੰਡ ਮਹਾਰਾਜਾ ਜੱਸਾ ਸਿੰਘ ਦੇ ਹਿੱਸੇ ਆਏ। ਉਸ ਵਿੱਚ ਇਹਨਾਂ ਨੇ ਕਿਲ੍ਹਾ ਬਣਾਇਆ, ਉੱਥੇ ਲੜਾਈ ਵੀ ਹੋਈ, ਜਿਸ ਨੂੰ ਬੱਲੇ ਦੀ ਲੜਾਈ ਆਖਦੇ ਨੇ। ਉਹ ਵੀ ਲੜਾਈ ਇਹਨਾਂ ਨੇ ਜਿੱਤੀ। ਇਸ ਤੋਂ ਬਾਅਦ ਇਹਨਾਂ ਨੇ ਬਟਾਲਾ, ਕਲਾਨੌਰ, ਦੀਨਾ ਨਗਰ ਅਤੇ ਸ਼੍ਰੀ ਹਰਗੋਬਿੰਦਪੁਰ, ਕਾਦੀਆਂ, ਘੁੰਮਣ, ਇਹ ਸਾਰੇ ਪਿੰਡਾਂ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ। ਇਹ ਇਤਨੇ ਬਹਾਦਰ ਸਨ ਕਿ ਕਈ ਇਹਨਾਂ ਦਾ ਮੁਕਾਬਲਾ ਹੀ ਨਹੀਂ ਕਰਨਾ ਚਾਹੁੰਦੇ ਸਨ। ਜਦੋਂ ਅਜਿਹੀ ਪ੍ਰਾਪਤੀਆਂ ਹੋਈਆਂ, ਉਸ ਸਮਾਂ ਇੱਕ ਐਸਾ ਸੀ ਕਿ ਜਿਹੜੇ ਪਹਾੜੀ ਰਾਜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਟੱਕਰਾਂ ਲੈਂਦੇ ਸਨ, ਉਚੇਚਾ ਤੌਰ ਤੇ ਕਾਂਗੜੇ ਦਾ ਜੋ ਰਾਜਾ ਸੀ, ਉਹਨਾਂ ਨਾਲ ਇਹਨਾਂ ਦੀ ਕਾਫੀ ਲੜਾਈ ਹੋਈ, ਜਿਸ ਵਿੱਚ ਜਿੱਤ ਪ੍ਰਾਪਤ ਕੀਤੀ। ਉਸ ਲੜਾਈ ਨੂੰ ਦੇਖ ਕੇ ਜੋ ਬਾਕੀ ਪਹਾੜੀ ਰਾਜੇ ਸਨ, ਉਹ ਆਪਣੇ ਆਪ ਨੂੰ ਆਪੇ ਇਹਨਾਂ ਦੇ ਅਧੀਨ ਹੋ ਗਏ ਤੇ ਇਹ ਸਾਰਿਆਂ ਤੋਂ ਕਰ ਲੈਣ ਲੱਗੇ, ਟੈਕਸ ਲੈਣ ਲੱਗੇ ਤੇ ਰਾਜ ਆਪ ਕਰਨ ਲੱਗੇ। ਇਹਨਾਂ ਦਿਨਾਂ ਵਿੱਚ ਜਲੰਧਰ ਦਾ ਜੋ ਸੂਬੇਦਾਰ ਦੀ ਅਦੀਨਾ ਬੇਗ ਲਾਹੌਰ ਦਾ ਸੀ, ਤੇ ਜੋ ਜਲੰਧਰ ਦਾ ਫੌਜਦਾਰ ਸੀ, ਉਹ ਲਾਹੌਰ ਦੇ ਫੌਜਦਾਰ ਤੋਂ ਤਕੜਾ ਹੋਣਾ ਚਾਹੁੰਦਾ ਸੀ, ਪਰ ਆਰਡਰ ਲਾਹੌਰ ਦਾ ਚੱਲਦਾ ਸੀ। ਜਦੋਂ ਇਹ ਫੈਸਲਾ ਲਾਹੌਰ ਦੇ ਗਵਰਨਰ ਨੇ ਕੀਤਾ ਕਿ ਸਿੱਖਾਂ ਤੇ ਅਟੈਕ ਕਰਨਾ ਹੈ, ਉਸ ਵੇਲੇ ਰਾਮ ਰੌਣੀ ਕਿਲ੍ਹਾ ਕੱਚਾ ਕਿਲ੍ਹਾ ਸੀ, ਜਿਸ ਵਿੱਚ ਦਲ ਖਾਲਸਾ ਦੀਆਂ ਫੌਜਾਂ ਤੇ ਅਟੈਕ ਜਲੰਧਰ ਦੇ ਸੂਬੇਦਾਰ ਅਤੇ ਗਵਰਨਰ ਲਾਹੌਰ ਦੇ, ਤੇ ਜਲੰਧਰ ਦੇ ਗਵਰਨਰ ਦੇ ਨਾਲ ਮਹਾਰਾਜਾ ਜੱਸਾ ਸਿੰਘ ਦੀਆਂ ਫੌਜਾਂ ਸਨ। ਮੈਂ ਬਿਲਕੁਲ ਸ਼ਾਰਟਕਟ ਹੀ ਕਰਨਾ ਹੈ। ਜਦੋਂ 3 ਮਹੀਨੇ ਲੜਾਈ ਚੱਲੀ ਤੇ ਲਗਭਗ ਦਲ ਖਾਲਸਾ ਦੀਆਂ ਫੌਜਾਂ ਰਾਮ ਰੌਣੀ ਕਿਲ੍ਹੇ ਵਿੱਚ 400 ਸਨ। ਵਿੱਚੋਂ 3 ਮਹੀਨੇ ਉਹਨਾਂ ਨੇ ਬਾਹਰੋਂ ਨਾਕਾ ਲਾਇਆ ਹੋਇਆ ਸੀ, ਕੋਈ ਰਾਸ਼ਨ ਅੰਦਰ ਨਹੀਂ ਸੀ ਜਾਂਦਾ। ਲਗਭਗ 200 ਸਿੰਘ ਸ਼ਹੀਦ ਹੋ ਗਏ। ਲੜਾਈ ਹਾਰਨ ਦੇ ਕਿਨਾਰੇ ਸਨ ਜਦੋਂ ਮਹਾਰਾਜਾ ਜੱਸਾ ਸਿੰਘ ਜੀ ਨੂੰ ਅੰਦਰੋਂ ਚਿੱਠੀ ਆਈ, ਚਿੱਠੀ ਭੇਜੀ ਗਈ ਕਿ ਇਸ ਵਾਰ ਪੰਥ ਨੂੰ ਤੇਰੀ ਲੋੜ ਹੈ। ਇਹਨਾਂ ਨੇ ਉਸੇ ਵਕਤ ਉਹ ਸੁਨੇਹਾ ਭੇਜਿਆ ਤੇ ਰਾਤ ਨੂੰ ਇਹ ਕਿਲ੍ਹੇ ਵਿੱਚ ਦਾਖਲ ਹੋ ਕੇ ਸਿੰਘਾਂ ਵੱਲੋਂ ਇਹਨਾਂ ਦਾ ਮੁਕਾਬਲਾ ਕੀਤਾ ਅਤੇ ਜਿੱਤ ਪ੍ਰਾਪਤ ਕੀਤੀ। ਉਸ ਦਿਨ ਤੋਂ ਇਹ ਰਾਮਗੜੀਆ ਨਾਮ ਤੇ ਕਿਲ੍ਹੇ ਦੇ ਰਸਾਲਦਾਰ ਅਤੇ ਇਹਨਾਂ ਨੂੰ ਕਿਲ੍ਹੇ ਦੇ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ। ਉਸ ਦਿਨ ਤੋਂ ਇਹ ਫੌਜਾਂ ਜਿਤਨੇ ਇਹਨਾਂ ਦੇ ਫੌਜੀ ਸਨ, ਇਹਨਾਂ ਨੂੰ ਰਾਮਗੜੀਆ ਸ਼ਬਦ ਨਾਲ ਨਵਾਜਿਆ ਗਿਆ। That's where it started। ਜਿਵੇਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਹੈ ਕਿ ਰਾਮਗੜੀਆ ਸ਼ਬਦ ਉਸ ਦਿਨ ਤੋਂ ਸ਼ੁਰੂ ਹੋਇਆ ਹੈ। ਇਹ ਨਾ ਜਾਤ ਨਾਲ ਸੰਬੰਧਿਤ ਹੈ, ਨਾ ਕਿਤੇ ਨਾਲ ਸੰਬੰਧਿਤ ਹੈ। ਇਹ ਇੱਕ ਆਨਰ, ਵਿਕਟੋਰੀਅਸ ਆਨਰ ਹੈ। It was given by the ਦਲ ਖਾਲਸਾ। ਸਾਰੀਆਂ ਇੱਕ ਹੋਰ ਖਾਸ ਗੱਲ ਹੈ
कि सारियां मिसलां जां पिंडां दे नाम ते सी जां जातां दे नाम ते सी। ये गल खास नोट करन वाली है कि सारियां मिसलां ना वो जात सारियां मिसलां वो जातां दे नाम ते सी जां पिंडां दे नाम ते सी। इक्को एक रामगढ़िया मिसल सी, वो ना जात दे बेस ते सी ना किसी किते दे बेस ते सी। वो इक्को एक मिसल है, रामगढ़िया मिसल। जस्सा सिंह रामगढ़िए ने पहाड़ी राजियां विच जदों जित्तां प्राप्त कीतियां, पहाड़ी राजे विच जदों सारे ही पहाड़ी राजे इन्हां दे अंडर हो गए ते उस वक्त क्योंकि राजियां दा राजा सी, इस करके उस वेले ये तखल्लस मिलिया महाराजा जस्सा सिंह रामगढ़िया, क्योंकि इन्हां ने सारे ही पहाड़ी राजियां नूं अपने अधीन कर लिया सी। इस करके इन्हां नूं महाराजा का खिताब दिता गया। अज असीं ये गल आख जाते हाँ कि साडी बरादरी बहुत पढ़ी लिखी है। अज असीं कहते कि साडी बहादरी है, साडी कौम बहुत ज्यादा इंजीनियरिंग ते हर खेतर विच मल्ला मार रही है। पर असीं दुख की गल है कि अज दे गभरूआं लई, अज दे अगांह दे भविख लई सानू महाराजा जस्सा सिंह रामगढ़िए तो हमेशा एक सबक लैण की लोड़ है कि इन्हां दा जीवन आने वाले भविख लई एक चन्न मुनारा है। मैं उचेचा एक गल आखनी चाहुंदा हां कि इफ यू डोंट बिल्ड योर ओन ड्रीम्स, someone else will hire you to help them to build their own. So ਅਸੀਂ कोई ना कोई आने वाले भविख लई अजिहियां उदाहरणां भरी जीवन दे प्रोग्राम करते रहिए, क्योंकि उस वेले का जे समा देखा जाए, उस वेले दियां मावां, उस वेले दे परिवार जे घर बच्चे नूं कोई गल आखदे सन, हरी सिंह नलूआ आ गया दुध पीला नहीं ते मैं, शेर आ गया नहीं ते मैं, इहो जिहियां गल्लां हुंदियां सन। अज एक मक्खी भी अंदर आ जाए ते भी करदे आप घरों निकल जाणगे, मक्खी उत्थे दी उत्थे रहेगी। इहो जिहा डर दीयां गल्लां असीं घरां विच करदे हां। सानू सूरबीरता दीयां गल्लां उचेचा तौर ते साडे सारिਆਂ ਦੇ फर्ज ने, उचेचा तौर ते मैं जरूर यंग जनरेशन नूं, मावां नूं, भैणां नूं ਇਹ ਗੱਲ आखਣੀ ਚਾਹਾਂਗਾ कि अज सानू लोड़ है, ਅਸੀਂ ਉਹਨਾਂ ਦੇ ਜੀਵਨ ਤੋਂ ਸਿੱਖਣਾ है। आ जीवन बुक्कां विच भी पढ़ना है, पर जो कंपैरिजन है वो मैं गल करनी है कि अज सानू लोड़ है अपने बच्चों नूं ਅਸੀਂ ਉਹਨਾਂ ਦਾ जीवन, ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੀਆਂ ਬਹਾਦਰੀ ਦੀਆਂ ਗਥਾਵਾਂ ਅਸੀਂ ਸੁਣਾ ਸਕੀਏ। क्योंकि वो ਜਿਹੜੀਆਂ बहादरी ਦੀਆਂ वीरता ਦੀਆਂ कहानियां ਅਸੀਂ ਸੁਣਾਵਾਂਗੇ, उस तो उन्हां दा जीवन जरूर ढलेगा, उसका जरूर जीवन विच मोड़ आवेगा। ਅਸੀਂ मक्खियां मच्छरां दी उदाहरणां ना दईए, ਅਸੀਂ ਉਹਨਾਂ सूरवीरां ਦੀਆਂ दईए जिन्हां ने घोड़ियां ਦੀਆਂ काठियां ते अपना जीवन कट्टिया है। रामगढ़िए मिसल ते शेर बन के धाम विच जहान तेरी, जस्सा सिंह दा जस गाम दा जग सारा फतेह हुंदी सी हर मैदान तेरी, इज्जत आन ते धर्म दी खातर चलदी रही सी दुखड़े शान तेरी, हैंकड़बाज सन ईन मंदे जदों चमकदी हैसी किरपान तेरी, आया जेड़ा मुकाबले विच तेरे ओदी पल विच अलख मुका दित्ती, अमर रहेगा नाम निर्माण जग ते तू ही पंथ दी शान वधा दित्ती। ये उदाहरण देने की लोड़ है बच्चों नूं, क्योंकि उन्हां दे जीवन तो ही असीं सेध दे सकते हां। उन्हां दा वो समा सी सिरां दे मुੱਲ पाए जांदे सन। उस वक्त इहो जिहा भयानक समा सी कि नीली पीली कह रहन नहीं देनी, सत श्री अकाल कहन नहीं देनी। इन्ना भयानक समा सी। नीली पीली रहन नहीं देनी, नीली पग रहन नहीं देनी, सत श्री अकाल कहन नहीं देनी। इन्ना डर पैदा किया होया सी
ਤੇ ਜਦੋਂ ਮੀਰ ਮਨੂ ਦਾ ਸਮਾਂ ਆਇਆ ਤੇ ਮੀਰ ਮਨੂ ਸਾਡੀ ਦਾਤਰੀ, ਅਸੀਂ ਮੀਰ ਮਨੂ ਦੇ ਸੋਏ, ਜਿਉਂ-ਜਿਉਂ ਉਹ ਵੱਢਦਾ ਅਸੀਂ ਧੂੜ ਸਵਾਏ ਹੋਏ। ਕਦੇ ਇਸ ਗੱਲ ਨੂੰ ਸੋਚ ਕੇ ਦੇਖੋ ਕਿ ਮੀਰ ਮਨੂ ਜਿੱਦਾਂ ਘਾਹ ਸੋਇਆ ਹੁੰਦਾ ਘਾਹ, ਤੇ ਜਦੋਂ ਮੀਰ ਮਨੂ ਦਾਤੀ ਨਾਲ ਘਾਹ ਵੱਢੀ ਜਾਂਦਾ ਅਸੀਂ ਉਹਨੇ ਵਧੀ ਗਏ। ਸਿੱਖਾਂ ਦੀ ਇਹ ਬਹਾਦਰੀ ਸੀ। ਉਸ ਵਕਤ ਜ਼ੁਲਮ ਇੰਨਾ ਸੀ ਤੇ ਬਹਾਦਰੀ ਇੰਨੀ ਸੀ ਕਿ ਮੀਰ ਮਨੂ ਸਾਡੀ ਦਾਤਰੀ, ਉਹ ਦਾਤਰੀ ਬਣ ਕੇ ਉਹ ਘਾਹ ਵਾਂਗੂ ਸਾਨੂੰ ਕੱਟੀ ਜਾਂਦਾ ਐਂਡ ਅਸੀਂ ਫਿਰ ਵੀ ਵੱਧਦੇ ਗਏ। ਇਹ ਸਮਾਂ ਕਈ ਵਾਰੀ ਮੈਂ ਗੱਲ ਸੋਚਦਾ ਵੀ ਹਾਂ ਕਿ ਸਾਡੇ ਕੁਝ ਪ੍ਰਬੰਧਕਾਂ ਦੇ ਤੇ ਤੁਹਾਡਾ ਆਪਣੇ ਵੀ ਸਾਡੇ ਕਸੂਰ ਨੇ। ਉਸ ਵੇਲੇ ਦੇ ਜੋ ਬਹਾਦਰ ਸੂਰਬੀਰ ਸਨ, ਉਹ ਆਪਣੇ ਘਰ ਬਣਾਉਣ ਲਈ ਨਹੀਂ ਸੀ ਲੜਦੇ, ਉਹ ਆਪਣੀ ਜਾਇਦਾਦ ਬਣਾਉਣ ਲਈ ਨਹੀਂ ਸੀ ਲੜਦੇ। ਉਹ ਜੋ ਉਸ ਵਕਤ ਰੂਲਰਸ ਐਂਡ ਦੇ ਵਰ ਕ੍ਰੂਅਲਟੀ ਟੂ ਦਾ ਪਬਲਿਕ, ਉਹ ਉਹਨਾਂ ਨੂੰ ਸੇਫ ਕਰਨ ਲਈ, ਉਹਨਾਂ ਦੀ ਸੇਫਟੀ ਲਈ ਲੜਦੇ ਸਨ। ਉਹਨਾਂ ਦੀਆਂ ਜਾਨਾਂ ਲਈ ਆਪ ਕੁਰਬਾਨ ਹੋਣ ਲਈ ਤਿਆਰ ਰਹਿੰਦੇ ਸਨ। ਪਰ ਅੱਜ ਕੀ ਹੋ ਰਿਹਾ? ਕੰਨ ਮਸੱਲਾ ਸੂਫ ਗਾਏ, ਦਿਲ ਕਾਂਤ ਗੁੜ ਬਾਤ, ਬਾਹਰੋਂ ਦਿਸੇ ਚਾਨਣਾ, ਦਿਲ ਘੋਰ ਅੰਧਾਰ। ਅੱਜ ਇਹ ਗੱਲ ਹੋ ਰਹੀ ਆ ਕਿ ਅਸੀਂ ਗਲਾਂ 'ਚ ਪਰਨੇ ਪਾਏ ਹੋਏ ਨੇ, ਸੂਫ ਗਾਏ ਪਾਠ ਵੀ ਕਰਦੇ ਹਾਂ, ਦਿਲ ਕਾਂਤ ਸਾਡਾ ਦਿਲ ਸਾਫ਼ ਹੈ ਤੇ ਗੁੜ ਬਾਤ ਮਿੱਠੀਆਂ ਬਾਤਾਂ ਕਰਦੇ ਹਾਂ। ਪਰ ਸਾਨੂੰ ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਉਹਨਾਂ ਬਹਾਦਰਾਂ ਵਾਂਗੂ ਆਪਣੇ ਜੀਵਨ ਨੂੰ ਢਾਲੀਏ, ਤਾਂ ਹੀ ਅਜਿਹੇ ਦਿਨ ਮਨਾਉਣੇ ਠੀਕ ਨੇ। ਮੰਨ ਸਤਿਗੁਰ ਕੇ ਪਾਸ ਤਿੰਨ ਸੇਵਕ ਕੇ ਕਰ, ਉਹਨਾਂ ਨੇ ਆਪਣਾ ਜੀਵਨ ਗੁਰੂ ਦੇ ਪਾਸ ਬਿਲਕੁਲ ਆਪਣਾ ਆਪਾ ਛੱਡ ਕੇ ਗੁਰੂ ਦੇ ਪਾਸ ਲੜਦੇ ਸੀ। ਅੱਜ ਅਸੀਂ ਗੁਰੂ ਨੂੰ ਉਹ ਦਿਲੋਂ ਦਿਖਾਵੇ ਲਈ ਸਾਨੂੰ ਲੋੜ ਹੈ ਉਹਨਾਂ ਬੱਚਿਆਂ ਨੂੰ ਗੁਰੂ ਘਰ ਲਿਆਉਣ ਲਈ, ਅਜਿਹੀਆਂ ਜਿਹੜੀਆਂ ਕਹਾਣੀਆਂ ਸੁਣਾਉਣ ਲਈ ਸਾਨੂੰ ਇਹ ਲੋੜ ਹੈ। ਉਹਨਾਂ ਦਾ ਜੀਵਨ ਇੰਨਾ ਸੁੱਚਾ ਸੀ, ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਇਨਕਾ ਵੱਡੋ ਸਿੰਘ ਹਰਦਾਸ, ਇਨਕਾ ਵੱਡੋ ਸਿੰਘ ਹਰਦਾਸ, ਰਹਿਓ ਗੁਰੂ ਗੋਬਿੰਦ ਸਿੰਘ ਪਾਸ, ਤਨ ਮਨ ਕਰ ਸੇਵ ਕਮਾਈ, ਗੁਰ ਬਲ ਦੀਨੋ ਰਾਜ। ਇਹ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਇਹਨਾਂ ਦੇ ਘਰ ਰਾਜ ਆਵੇਗਾ। ਉਹਨਾਂ ਨੇ ਇਸੇ ਤਰ੍ਹਾਂ ਹੀ ਸਿਖਲਾਈ ਆਪਣੇ ਪੁੱਤਰ ਗਿਆਨੀ ਭਗਵਾਨ ਸਿੰਘ ਨੂੰ, ਉਹਨਾਂ ਨੇ ਉਹੀ ਸਿਖਲਾਈ ਆਪਣੇ ਪੁੱਤਰ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਨੂੰ ਦਿੱਤੀ। ਸੋ ਇਹ ਇੱਕ ਜੀਵਨ ਸਿੱਖਣ ਵਾਲਾ ਜੀਵਨ ਹੈ ਕਿ ਬਾਬੇ ਨੇ ਪੋਤੇ ਨੂੰ, ਪਿਤਾ ਨੇ ਪੁੱਤਰ ਨੂੰ ਕਿਵੇਂ ਪੈਦਾਸ਼ ਕੀਤੀ ਔਰ ਕਿਵੇਂ ਉਹਨਾਂ ਨੂੰ ਇਸ ਜ਼ੁਲਮ ਦੇ ਟਾਕਰੇ ਲਈ ਤਿਆਰ ਕੀਤਾ। ਉਹਨਾਂ ਨੂੰ ਬੜੇ ਕੰਮਾਂ ਤੇ ਲਾਉਣਾ ਚਾਹੁੰਦੇ ਸਨ, ਜਿਵੇਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਬੱਚਾ ਡਾਕਟਰ ਬਣੇ, ਅੱਛੀ ਕਮਾਈ ਕਰੇ, ਉਹ ਵੀ ਚਾਹੁੰਦੇ ਸਨ। ਪਰ ਤੁਸੀਂ ਕਿਤੇ ਸਾਰਾ ਹੀ ਜੀਵਨ ਮਹਾਰਾਜਾ ਜੱਸਾ ਸਿੰਘ ਜੀ ਦਾ ਜੀਵਨ ਦੇਖੋ। ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਕਿ ਇਹ ਕਿਸੇ ਕਾਰੋਬਾਰ 'ਚ ਲੱਗੇ, ਇਹ ਕੋਈ ਕਾਰਖਾਨਾ ਖੋਲੇ, ਪਰ ਨਹੀਂ, ਉਹਨਾਂ ਦਾ ਜੀਵਨ ਹੀ ਇੰਨਾ ਉੱਚਾ ਸੁੱਚਾ ਸੀ ਤੇ ਪੰਥ ਲਈ ਕੁਰਬਾਨ ਸੀ ਕਿ ਉਹਨਾਂ ਨੇ ਇਸ ਰਾਹ ਨੂੰ ਚੁਣਿਆ। ਆਪਣੀ ਬਹਾਦਰੀ ਨਾਲ ਵੱਡੀ ਸਾਰੀਆਂ ਮਿਸਲਾਂ ਤੋਂ ਵੱਡੀ ਫੌਜ ਜਿਸ ਨੂੰ ਇਹਨਾਂ ਨੇ ਤਿਆਰ ਕੀਤਾ। ਦਿੱਲੀ ਦੇ ਤਖਤ ਨੂੰ ਇੱਕ ਗੱਲ ਹੋਰ ਦੱਸ ਜਾਵਾਂ ਜਾਂਦਾ ਜਾਂਦਾ ਕਿ ਜਿਹੜਾ ਫਤਿਹ ਦਿਵਸ ਅਸੀਂ ਦਿੱਲੀ ਮਨਾਉਂਦੇ ਹਾਂ, ਉਸ ਵਿੱਚ ਫਤਿਹ ਕਰਨ ਵਿੱਚ ਮਹਾਰਾਜਾ ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ ਤੇ ਬਾਬਾ ਬਘੇਲ ਸਿੰਘ, ਤਿੰਨੇ ਸਰਦਾਰਾਂ ਦੀਆਂ ਫੌਜਾਂ ਸਨ। ਜੱਸਾ ਸਿੰਘ ਆਹਲੂਵਾਲੀਆ ਦਾ ਜਨਮ 3 ਮਈ 1728 ਦਾ ਹੈ ਤੇ ਜੱਸਾ ਸਿੰਘ ਰਾਮਗੜੀਆ ਜੀ ਦਾ ਜਨਮ 5 ਮਈ 1723 ਦਾ। ਇਹ ਸਾਰੇ ਹੀ ਬਹਾਦਰਾਂ ਨੇ ਉਹ ਦਿੱਲੀ ਦਾ ਤਖਤ ਪੱਟਿਆ ਜਿੱਥੋਂ ਜ਼ੁਲਮ ਹੁੰਦਾ ਸੀ, ਪਰ ਉਹ ਪੱਟ ਕੇ ਹਰਮੰਦਰ ਸਾਹਿਬ, ਉੱਥੇ ਦੀ ਸੈੱਲ ਪੱਟ ਕੇ ਹਰਮੰਦਰ ਸਾਹਿਬ ਵਿੱਚ ਤੁਸੀਂ ਉਸ ਦੇ ਦਰਸ਼ਨ ਕਰ ਸਕਦੇ ਹੋ। ਰਾਮਗੜੀਆ ਬੁੰਗਾ ਅੰਮ੍ਰਿਤਸਰ ਸਥਾਪਿਤ ਹੈ।
ਆਪ ਉਸਦੇ ਦਰਸ਼ਨ ਕਰੋ। ਕੁਝ ਮਹੀਨੇ ਹੋਏ, ਉੱਥੇ ਮਿਊਜ਼ੀਅਮ ਬਣਾਉਣ ਦਾ ਜੋ ਪਲਾਨ ਹੈ ਉਹ ਬਣ ਚੁੱਕਾ ਹੈ ਅਤੇ ਉਸ ਪ੍ਰਕਾਮਾਂ ਚੋਂ ਰਾਹ ਦੇਣ ਲਈ ਬੀਬੀ ਜਗੀਰ ਕੌਰ ਜੀ ਨੇ ਉਹ ਰਸਤਾ ਉਦਘਾਟਨ ਕਰ ਦਿੱਤਾ ਹੈ। ਆਉਂਦੇ ਸਮੇਂ ਵਿੱਚ ਉਹ ਰਾਮਗੜੀਆ ਵਿਸ਼ਵ ਦਾ ਮਿਊਜ਼ੀਅਮ ਬਣੇਗਾ। ਸੋ ਸੰਗਤਾਂ ਦੇ ਸਹਿਯੋਗ ਨਾਲ ਇਹ ਰਾਮਗੜੀਆ ਕੌਂਸਲ ਚੱਲ ਰਹੀ ਹੈ। ਆਪ ਜ਼ਰੂਰ ਇਸ ਕੰਮਾਂ ਵਿੱਚ ਹਿੱਸਾ ਪਾਇਆ ਕਰੋ। ਮਹਾਰਾਜਾ ਜੱਸਾ ਸਿੰਘ ਰਾਮਗੜੀਏ ਦਾ ਮਹਿਲ ਉਹ ਬਣਾਉਣਾ ਹੈ, ਉਸ ਦਾ ਕੰਮ ਕੁਝ ਸ਼ੁਰੂ ਕੀਤਾ ਹੈ, ਉਸ ਨੂੰ ਖਰੀਦ ਲਿਆ ਗਿਆ ਹੈ। ਸੋ ਆਪ ਸਾਰੀਆਂ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ ਔਰ ਇਹ ਪਹਿਲੀ ਵਾਰ ਹੈ ਕਿ ਮੈਂ ਇਸ ਗੱਲ ਨੂੰ ਸਕਾਟਲੈਂਡ ਵਿੱਚ ਦੱਸ ਰਿਹਾ ਹਾਂ ਕਿ ਆਪ ਜ਼ਰੂਰ ਇਸ ਗੱਲ ਵੱਲ ਵੀ ਧਿਆਨ ਦੇਣਾ ਕਿ ਆਪਾਂ ਜਿਹੜੇ ਆਪਣੀ ਹਿਸਟਰੀ ਦੇ ਕੰਮ ਆ ਉਹਨਾਂ ਨੂੰ ਸੰਭਾਲ ਸਕੀਏ। ਅੱਜ ਮੈਂ ਉਚੇਚਾ ਤੌਰ ਤੇ ਇੱਥੇ ਦੀਆਂ ਸੰਗਤਾਂ ਦਾ ਧੰਨਵਾਦ ਕਰਨਾ ਚਾਹਾਂਗਾ। ਉਚੇਚਾ ਤੌਰ ਤੇ ਜੀ ਭੁਪਿੰਦਰ ਸਿੰਘ ਜੀ ਬਰਮੀ, ਵਾਈਸ ਪ੍ਰਧਾਨ ਜਸਵੀਰ ਸਿੰਘ ਜੀ ਪਮਰਾ, ਜਨਰਲ ਸੈਕਟਰੀ ਸੋਹਣ ਸਿੰਘ ਜੀ ਸੌਣ, ਅਸਿਸਟੈਂਟ ਸੈਕਟਰੀ ਹਰਜੀਤ ਸਿੰਘ ਮੋਗਾ, ਖਜ਼ਾਨਚੀ ਹਰਦੀਪ ਸਿੰਘ ਕੁੰਡੀ ਤੇ ਅਸਿਸਟੈਂਟ ਟ੍ਰੇਜਰਰ ਇੰਦਰਜੀਤ ਸਿੰਘ ਗਾਬਰੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਇੱਥੇ ਆਖਿਆ ਤੇ ਉਚੇਚਾ ਤੌਰ ਤੇ ਆਪ ਸੰਗਤਾਂ ਦਾ ਜਿਨ੍ਹਾਂ ਨੇ ਆਪ ਆ ਕੇ ਹਾਜ਼ਰੀ ਭਰੀ ਹੈ। ਰਾਮਗੜੀਆ ਕੌਂਸਲ ਯੂਕੇ ਦੇ ਸਾਡੇ ਮੁੱਖ ਸੇਵਕ ਸਿੰਘ ਜੀ ਸੀਰਾ, ਰਣਵੀਰ ਸਿੰਘ ਜੀ ਬਿਰਦੀ, ਸਤਨਾਮ ਸਿੰਘ ਜੀ ਪੰਬਰ, ਸੁਰਿੰਦਰ ਸਿੰਘ ਜੀ ਜੰਡੂ, ਨਰਿੰਦਰਜੀਤ ਸਿੰਘ ਜੀ ਉਬੀ, ਜੋਗਾ ਸਿੰਘ ਜੀ ਜੂਤਲੇ, ਲక్ష్మణ ਸਿੰਘ ਪੰਬਰਾ, ਮੋਹਨ ਸਿੰਘ ਮਾਨਕੂ, ਬਲਵਿੰਦਰ ਸਿੰਘ ਸੋਖੀ, ਕਿਰਪਾਲ ਸਿੰਘ ਜੀ ਸੱਗੂ, ਸਵਰਨ ਸਿੰਘ ਜੀ ਪਨੇਸਰ, ਇਹਨਾਂ ਸਾਰਿਆਂ ਵੱਲੋਂ ਇੱਥੇ ਦੀ ਸੰਗਤ ਦਾ ਧੰਨਵਾਦ ਹੈ। ਰਾਮਗੜੀਆ ਕੌਂਸਲ ਯੂਕੇ ਵੱਲੋਂ ਕੁਝ ਜੋ ਪੁਸਤਕਾਂ, ਸੀਡੀਜ਼ ਤੇ 550 ਸਾਲਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨਾਉਂਦਿਆਂ ਅਸੀਂ ਗੋਲਡ ਕੌਨ ਬਣਾਈ ਸੀ ਤੇ ਉਹ ਵੀ ਸੰਗਤ ਵਿੱਚ ਅਸੀਂ ਇੱਥੇ ਦੀ ਕਮੇਟੀ ਨੂੰ ਪ੍ਰੈਜ਼ੈਂਟ ਕਰਨਾ ਚਾਹੁੰਦੇ ਹਾਂ ਤੇ ਮੈਂ ਬੇਨਤੀ ਕਰਦਾ ਕਿ ਇੱਥੇ ਦੇ ਪ੍ਰਬੰਧਕ ਵੀਰ ਅੱਗੇ ਆ ਜਾਣ ਤੇ ਰਾਮਗੜੀਆ ਕੌਂਸਲ ਯੂਕੇ ਦੇ ਅਫੀਸ਼ੀਅਲ ਰਾਮਗੜੀਆ ਕੌਂਸਲ ਦੇ ਅਫੀਸ਼ੀਅਲ ਪਲੀਜ਼ ਉਹ ਵੀ ਸਾਰੇ ਅੱਗੇ ਆ ਜਾਓ ਤੇ ਇਹਨਾਂ ਨੂੰ ਸਾਡੇ ਪ੍ਰਧਾਨ ਜੀ ਉਹ ਪੁਸਤਕ ਭੇਟ ਕਰਨਗੇ। ਤੇ ਇਸ ਦਿਨ ਦਾ ਮਾਰਕਾ ਜੋ ਕਰਨ ਲਈ ਇਹਨਾਂ ਨੂੰ ਅੱਜ ਇੱਕ ਮੋਮੈਂਟੋ ਜੋ ਤਿਆਰ ਕੀਤਾ ਹੈ ਉਹ ਵੀ ਦਿੱਤਾ ਜਾਏਗਾ। ਜਦ ਤੱਕ ਤਿਆਰੀ ਕਰ ਰਹੇ ਨੇ ਮੈਂ ਇੱਕ ਗੱਲ ਜਾਂਦਾ ਸਾਂਝੀ ਕਰ ਜਾਵਾਂ ਕਿ ਅਜਿਹੇ ਸ਼ਹੀਦ ਜੋ ਹੁੰਦੇ ਨੇ ਉਹਨਾਂ ਨੇ ਆਪਣੀ ਜਾਨ ਤਲੀ ਤੇ ਰੱਖੀ ਹੁੰਦੀ ਹੈ। ਮਹਾਰਾਜਾ ਜੱਸਾ ਸਿੰਘ ਜੀ ਦਾ ਇੱਕ ਮੁੱਖ ਵਾਕ ਜੋ ਉਹਨਾਂ ਨੇ ਖੁਦ ਲਿਖਿਆ ਹੈ, ਦੇਖੋ ਇਹ ਜਿੰਨੇ ਸ਼ਹੀਦ ਹੋਏ ਨੇ, ਗੁਰੂ ਹੋਏ ਨੇ, ਉਹਨਾਂ ਨੇ ਜੋ ਕੰਮ ਕੀਤੇ ਨੇ ਉਹ ਜ਼ੁਲਮ ਦੇ ਟਾਕਰੇ ਲਈ ਕੀਤੇ ਨੇ। ਉਹਨਾਂ ਦਾ ਇੱਕ ਮੁੱਖ ਉਦੇਸ਼ ਸੀ ਜੋ ਅੱਜ ਸੰਗਤ ਨਾਲ ਸਾਂਝਾ ਕਰਦਾ ਹਾਂ ਕਿ ਜੀਵਨ ਵਿੱਚ ਇਹੋ ਜਿਹੀ ਗੱਲ ਆਉਂਦੀ ਹੈ ਕਿ ਮਠਿਆਈ ਖਾਣ ਨੂੰ ਜੀ ਕਰਦਾ ਹੈ, ਤੁਹਾਨੂੰ ਮਿਲਦੀ ਨਹੀਂ। ਲੜਾਈ 'ਚ ਤੁਹਾਨੂੰ ਭੁੱਖ ਲੱਗੀ ਹੈ, ਈਵਨ ਦਾਣੇ ਖਾਣ ਨੂੰ ਨਹੀਂ, ਪਰ ਲੜਾਈ ਦਾ ਏਮ ਹੈ। ਉਸ ਤੇ ਜੋ ਮੁੱਖ ਵਾਕ ਮਹਾਰਾਜਾ ਜੱਸਾ ਸਿੰਘ ਜੀ ਦਾ ਹੈ ਕਿ ਕਬੂ ਕਬੂ ਬਾਜ ਹਾਥ, ਬਾਜ ਤੇ ਨਗਾਰੇ ਸਾਥ, कबू तो पाए प्याजे बोझ शीस सहिए, कबू कबू मेवे और मिठाई की ना रुचि हो, कभी तो एक मुट्ठी नाज की ना लइए, कभी निज द्वार पे पखारन की पीत हो, कबू तो पर द्वार आप जाए बइए, कबू ना हिम्मत विसारिए ना हरि राम, कबू बिद राम रखे तहु बिद रहिए। भाई जिथे गुरु रखे उत्थे रहना। सो इसे नाल दास हिमा यातना करता होया आप नूं 40th एनिवर्सरी ते महाराजा जस्सा सिंह रामगढ़िए दे 298वें जन्मदिन ते समूह पंथ नूं लख लख बधाई पेश करता है। कृपाल जी सिंह जी संधू अगे आ जाओ।
ਪ੍ਰਬੰਧਕ ਕਮੇਟੀ ਪ੍ਰਧਾਨ ਜੀ ਭੁਪਿੰਦਰ ਸਿੰਘ ਜੀ ਬਰਮੀ, ਵਾਈਸ ਪ੍ਰਧਾਨ ਜਸਵੀਰ ਸਿੰਘ ਪੰਬਰਾ, ਜਨਰਲ ਸੈਕਟਰੀ ਸੋਹਣ ਸਿੰਘ ਸੌਣ, ਅਸਿਸਟੈਂਟ ਸੈਕਟਰੀ ਹਰਜੀਤ ਸਿੰਘ ਜੀ ਯੋਗ ਮੋਗਾ, ਖਜ਼ਾਨਚੀ ਹਰਦੀਪ ਸਿੰਘ ਖੁੰਦੀ, ਅਸਿਸਟੈਂਟ ਟ੍ਰੇਜਰਰ ਇੰਦਰਜੀਤ ਸਿੰਘ ਗਾਬੜੀ। ਪਹਿਲਾਂ ਦੱਸਿਆ ਸੀ ਇਹਨਾਂ ਨੂੰ ਕਹਿੰਦਾ ਇੱਥੇ ਆ ਜਾਓ, ਉਹ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਬੋਲੇ ਸੋ ਨਿਹਾਲ। ਆ ਭਾਜੀ ਜੱਸਾ ਸਾਹਿਬ ਇਧਰ ਆ ਜਾਓ। ਪੰਜਾਬੀ ਪੰਜਾਬੀ ਦੇਵਾਂਗੇ ਕੋਈ ਨਹੀਂ ਜੰਗੀ ਹੁਣ ਤੁਹਾਡੀ ਵਾਰੀ ਨੂੰ ਚਲੇ ਗਏ ਸਰ। ਠੀਕ ਹੈ ਜੀ। ਤੁਸੀਂ ਬੋਲੇ ਸੋ ਨਿਹਾਲ। ਤੁਸੀਂ ਪ੍ਰਵਾਦੀ ਹਾਂ ਪ੍ਰਬੰਧਕ ਪੁਸਤਕਾਂ ਲਗਭਗ 100 ਦੇ ਕਰੀਬ ਹਨ। ਸਾਡੇ ਸਤਿਕਾਰਯੋਗ ਵੀਰ ਅਜੀਤ ਸਿੰਘ ਜੀ ਜਿਨ੍ਹਾਂ ਨੇ ਦਸਤਾਰ ਤੇ ਹੋਰ ਧਾਰਮਿਕ ਪੁਸਤਕਾਂ ਗੁਰਦੁਆਰਾ ਸਾਹਿਬ ਨੂੰ ਲਈ ਲਿਆਂਦੀਆਂ ਹਨ। ਉਹ ਉਚੇਚਾ ਤੌਰ ਤੇ ਸਾਊਥਹੈਂਪਟਨ ਤੋਂ ਥੱਲੇ ਨੇ ਉਹ ਵੀ ਆਏ ਨੇ, ਉਹ ਵੀ ਪੁਸਤਕ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਤੇ ਇਸ ਤੋਂ ਅੱਗੇ ਚੱਲਦਿਆਂ ਮੈਂ ਹੁਣ ਬੇਨਤੀ ਕਰਦਾ ਹਾਂ ਰਾਮਗੜੀਆ ਕੌਂਸਲ ਯੂਕੇ ਦੇ ਜਨਰਲ ਸਕੱਤਰ ਰਣਜੀਤ ਸਿੰਘ ਜੀ ਬੇਦੀ, ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ। ਦਾਸ ਵੱਲੋਂ ਕੋਈ ਵੀ ਸ਼ਬਦ
ਆਪ ਸ਼ਬਦ ਕਹਿ ਗਿਆ ਹੋਣਾ ਤੇ ਖਿਮਾ ਜਾਚਨਾ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। I think everybody is speaking in Punjabi so far mainly, and I will try to speak in English, and I'll highlight some of the history and the legacy of Maharaj Jasasinghram. So I would like first of all to congratulate the managing committee for organizing this event to celebrate 40th anniversary of Guru Nanak Sikh Temple, Ramri Association Glasgow, and 298th birth anniversary of Maharaja Jassa Singh Ramgarhia Little Day with members of Ramgarhia Council UK and others. Thank you for allowing me to speak on this very special occasion. First of all, let me talk about the political conditions in which Maharaja Jassa Singh Ramgarhia made his huge contribution in the 18th century in northern part of India. It was a period of political and social unrest, confusion, and complete chaos. There were quick changes of authority in the region, and Punjab became battleground of a triangular struggle for power amongst the Mughal rulers of Punjab, the Afghan invaders, and the emerging power of the Sikhs. The rulers considered Sikhs as a threat to their privileged position. The early part of the 18th century was a very critical time in Sikh history. Persecution had become so great that Sikhs had no chance but to leave the cities and live in the jungles wide. It was also a time of great suffering for all people, not only at the hands of the Mughals, but also the repeated invasions of the Afghan armies, who, taking advantage of the weakening of Mughal rule, robbed the country of food and revenue, massacred the inhabitants of whole villages, and took young girls and women into captivity. Sikh, with a spiritual Chardikala, became jungle hardened and would attack Afghan armies, release prisoners, and retrieve these stolen goods. They slowly won the support of grateful towns and villages. Mughal administration was now only effective in cities, and the Sikhs at that time were in control of most of the villages. During this time, the Afghans and the Mughals united to exterminate the Sikhs without any success. Different groups of Sikhs, which later became known as missiles, gradually grew to a forbidden fighting force, skilled in both guerrilla warfare and in open combat. Strong, intelligent leaders emerged, and Singh Bahadur Sardar Jassa Singh Ramgarhia became one of the most important of these. His background is linked to Sri Guru Gobind Singh Ji. His grandfather, Baba Hardas Singh Ji, had been baptized by the 10th Guru himself. He stayed with Singh Ji from the beginning, and his duty was to make weapons. At that time, making weapons was a very big seva, because you can't fight without weapons, and the situation was such that the Sikhs could simply not go and purchase the weapons. The Nagri Varsha, which is shown at Anandpur side, the one used by Bachittar Singh Ji to kill the elephant, was made by Bhai Hardas Singh Ji. After Guru Gobind Singh Ji demise in 1708, Bhai Hardas Singh Ji stayed with Banda Bahadur Singh and fought alongside him. The Battle of Bajwa. In the Battle of Bajwa, he sadly died in 1716. He had a son called Gyani Bhagwan Singh Ji, who was also in the army and used to teach Gurbani, Path, and Gurbani to others. He had 5 sons, and one of them was Chitta Singh. He was born on the 5th of May 1723 in a village called Ichugwel. Thus,
Jassa Singh inherited a glorious legacy of bravery, courage, spirit of adventure, and love for the Sikh faith. He led the Sikhs through the most difficult phase of their history, when there was a price on their heads, when becoming a Sikh was taken as courting death. He was one of the great leaders who figured out how to survive and slowly against all odds and protect their newly founded religion. The Sikhs survived two Holocaust and emerged as leaders of Punjab thanks to the brilliant leadership provided by Sardar Jassa Singh Ramgarhia and other Misaldars. In 1746, all the Jassas were living in the jungles when the first Holocaust took place. This is known as, in Punjabi, Chota Kallukara. Nearly 10,000 Sikhs were killed by the enemy by setting their area in fire. They lit the bushes and let the Sikhs come out and they got killed. In spite of this, the Sikhs in 1747 celebrated the Hola Mohalla at Anandpur Sahib and Vaisakhi at Amritsar. During the Hola Mohalla celebrations, Sarbat Khalsa passed three resolutions. One of them being that we should build a small or a large fort to protect ourselves. On the Vaisakhi day in 1747, the decision was declared that the fort should be made at Amritsar to protect the holy shrine Sri Harmandir Sahib. The fort, known as Ram Rani, named after the fourth Guru Ram Das Ji, was built using basic mud as a result of this resolution. Jassa Singh played a major part in the construction of this fort by financing and supervising it. The fort could accommodate up to 500 people. Towards the end of 1748, Mir Manu, he was the governor of Lahore, decided to attack Ram Rani and ordered Adina Beg, who was the governor of Jalandhar, to send his troops to Amritsar to join the royal army in order to wipe out the Sikhs from the fort. Adina Beg did not want to confront the Sikhs, but had to follow the orders. At that time, Jassa Singh was a prominent officer in Adina Beg's army. The royal army surrounded the fort from all sides, and the battle took nearly 3 months. And the Sikhs really were suffering at that time. Sikhs from the inside the fort sent a message to Jassa Singh that he should fight on behalf of brothers against the Pathans. This letter changed the whole course of the battlefield. Jassa Singh joined the army, Sikh army, inside the fort and managed to save around 300 Sikhs. Jassa Singh was immediately recognized as the commander and appointed as the Kiledar or the protector of Ram Rani Fort, which was the highest rank at the time amongst the Sikh Sardars. The fort became the residence of Jassa Singh. It was later rebuilt with bricks and renamed as Ramgarh. Jassa Singh was called Jassa Singh Ramgarhia because he was the landlord and resided in the Ramgarhia fort. This fort was attacked several times by the enemy, but rebuilt stronger and robust each time. To him, the fort was a symbol of Sikh courage, and it was a pride for them. The followers came to be known as Ramgarhias. Most of them were technical, that is, they could erect buildings, make weapons, and fight the enemy. These were assets to a group of people living for their survival. They all felt pride in being called Ramgarhias because they earned it by maintaining the existence and honor of one and only symbol Sikh power at the most critical period in history. Ramgarhia Sikhs must clearly understand that the word Ramgarhia is not their caste. It is their proud heritage acquired by their forefathers by sacrificing their valuable lives during the times of the Mughals. In those times, Sikhs fought, lived together, cooked together, and treated one another as members of one family. They constantly attacked the Mughals and Afghan armies, and they succeeded in keeping the cause of name alive with their resistance.
There are many examples of Jitsa Singh's courage in the battlefield. Even the Afghans acknowledged that he fought like a lion. He was always kind and generous to those who sought help, like rescuing a Brahmin daughter after she had been abducted by Muslim soldiers, helping others who had their property seized. He also, along with Jassa Singh Ahluwalia, freed more than 20,000 young Hindu women from Afghans who were being taken to harams and bazaars of Kabul, Baghdad, and Basra. When Abdali's second invasion took place, Jassa Singh's forces, along with other Sikhs, were deployed in and around Jammu and Pathankot to fight Abdali's army to recover of the goods. His 5,000 cavalrymen fought Afghanis through guerrilla tactics to such an extent that Abdali lost more soldiers to Sikhs in this type of warfare than in the battle with the Marathas. The following year, Abdali returned to Punjab, going to punish the Sikhs. Mughals at this time were under his protection, and small Nawabs all over the Punjab helped Abdali to surround the Sikhs. In a single day of the battle, the heavily outnumbered Sikhs lost 30 to 40,000 lives. That's in a single day. In what became to known as the Great Holocaust of Badda Kalupara. Amazingly, despite this huge setback, resilient Sikhs came back even stronger. Just as in Ramguri, missile had played a major part in this struggle. So great were their power, the Sikhs captured major part of Punjab and proclaimed Lahore as their capital. At the suggestion of Maharaj Jassa Singh Ramguriya, they minted their own coins in Lahore for the first time in Punjab. He also conquered Nurmel and brought the bricks from its famous Sarai, which was a rest house, to Tarn to be used in the construction of the Gurdwara and Sarovar, thereby fulfilling the prophecy of Guru Arjan Dev Ji. A Sikh of mine would bring these bricks back for the construction of the Sarovar. Maharaj Jassa Singh also made Shri Hargobindpur as his capital because that was central towards the area he was ruling. An area with an income of 20 to 25 lakh rupees was under his control, and now he had between 10,000 to 10,000 to 1,200 cavalrymen. In 1768, all six Sardars, like Sardar Baghel Singh, Maharaja Jassa Singh Ramguriya, Maharaja Jassa Singh Ahluwalia, all invaded Delhi and defeated Shah Alam. And both Maharaja Jassa Singh Ramguriya and Jassa Singh Ahluwalia went inside the Red Fort. Maharaja Jassa Singh Ramguriya pulled out the crowning seat called the Taj Push. It's also known as Takhte Push, on which no coronation ceremonies were held, and brought it to the Amritsar with chains. It is now placed in the Ramguriya Bunga and is still there for everyone to see. This is the Amritsar. When you actually go in there, it's on the eastern side when you do Prakarma, and you can actually see it, it's there. The crowning seat actually is a piece of marble block measuring 6 foot 3 inches long, 4 foot in width, and 9 inches in height. 4 foot 6 inches actually, it's wide. Maharaja Jassa Singh again invaded Delhi, hoisted the Kesari Sikh flag on the Red Fort and brought 4 cannons out. He also renovated Gurdwaras like Sisganj or Kabganj in Delhi. Another important event which took place in Delhi was that Maharaja was informed of the remains of the 9th Guru Tegh Bahadur. They were in the custody of Nagina Shah, the grandson of Lakhi Shah Labana, who cremated the Guru by placing the body in his house and on fire, in spite of the Mughal government's challenge not to even touch the beheaded body. The Maharaja possessed cremation remains from Nagina Shah and disposed of them according to Sikh rites in the river Ganga at Hardapur while returning from Punjab. Maharaja Jassa Singh Ramguriya was the leader of Ramguriya Misl. He became the supreme head of 360 fortresses with 18,000 soldiers and 10,000 cavalrymen during his life, and the remains of some of the forts can still be witnessed in Punjab at Batala, Singhpura,
Miani, and Harbobinpur. From an ordinary soldier, he became the first Sikh Maharaja of Punjab, with annual revenue in his most prime was in excess of 37 lakh rupees. He extended his kingdom beyond Punjab, and several hilly Rajas paid him annual tribute. At one time, the area covered by Ramgarhi missile stood at about 300 miles long and 175 miles wide. Maharaj Jassa Singh passed away in April 1803 at the ripe age of 80. During his long life, he saw much action and led Sikhs through this most difficult century to become master of Punjab and provider, and proved the forerunner of Ranjit Singh as a military leader, a statesman, and as a ruler. He was an intelligent, morally upright, and deeply religious person who laid emphasis on spiritual, physical, and moral development of individuals. He had great faith in God and frequently used to sing the following poem, which is translated in English as such: "Let us not lose courage or remembrance of God. As God keeps us, so shall we live." Maharaj Sangram biography encourages the belief and doctrine of determination, devotion, achievements, and hard workmanship. We and our future generation need to reflect on these as a guidance to improve our character and lives. Looking back at the history, we should be proud of how our brave ancestors, led by brilliant generals and tacticians like Sardar Jassa Singh Ramgarhia, helped this small community take combined might of Afghans and Mughals. We should be inspired by this history and the exploits of brave Sikhs, that we should also look to chronic weaknesses to even greater success, particularly traditional suspicion and lack of unity. We should follow one concept, Guru Manya Granth. Today, we are here to honor the memory of Sardar Jassa Singh Ramgarhia and his contribution of others who did so much for our community. Let his universal outlook be a torch for all of us to lead better and more worthwhile lives and take pride in being Ramgarhia. For it is a title earned by our ancestors with hard struggle and self-sacrifice. Let us at least try to act on the principles for which Jassa Singh devoted his whole life. Waheguru Ji Ka Khalsa, Waheguru Ji Ki Fateh. I'm sorry for taking a bit longer to express my thoughts. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਨਰਲ ਸਕੱਤਰ ਰਣਵੀਰ ਸਿੰਘ ਜੀ ਬਿਰਦੀ। ਮੈਂ ਬੇਨਤੀ ਕਰਾਂ ਜਸਵਿੰਦਰ ਕੌਰ ਜੀ ਬਿਰਦੀ ਇੱਥੇ ਨਾਲ ਆ ਜਾਣ। ਜਸਵਿੰਦਰ ਕੌਰ ਜੀ ਬਿਰਦੀ। ਇਸ ਤੋਂ ਅੱਗੇ ਮੈਂ ਬੇਨਤੀ ਕਰਦਾ ਹਾਂ ਨਰਿੰਦਰਜੀਤ ਸਿੰਘ ਜੀ ਉਪੀ ਉਹ ਅੱਗੇ ਆ ਜਾਣ ਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਜਸਵਿੰਦਰ ਕੌਰ ਜੀ ਬਿਰਦੀ। ਬੋਲੇ ਸੋ ਨਿਹਾਲ। ਜਸਵਿੰਦਰ ਕੌਰ ਜੀ ਬਿਰਦੀ ਅੱਗੇ ਆ ਜਾਣ। ਬੋਲੇ ਸੋ ਨਿਹਾਲ। ਆਓ ਸਰਵਣ ਕਰੋ ਨਰਿੰਦਰਜੀਤ ਸਿੰਘ ਜੀ ਉਪੀ ਉਹਨਾਂ ਦੇ ਵਿਚਾਰ। ਜਿਹੜੀ ਪੁਸਤਕ ਅੱਜ ਰਾਮਗੜੀਆ ਵਿਰਾਸਤ ਸੰਗਤਾਂ ਦੇ ਸਪੁਰਦ ਕੀਤੀ ਗਈ ਹੈ, ਇਹ ਜੈਤੇਜ ਸਿੰਘ ਜੀ ਅਨੰਦ ਕੈਨੇਡਾ ਵਾਲਿਆਂ ਨੇ ਲਿਖੀ ਹੈ। ਇਹ ਪਿਛਲੇ ਸਾਲ ਕੈਨੇਡਾ ਟੂਰ ਜਾਣਾ ਸੀ, ਉਸ ਮੌਕੇ ਲਈ ਲਿਖੀ ਗਈ ਹੈ। ਜੈਤੇਜ ਸਿੰਘ ਜੀ ਅਨੰਦ ਇੱਕ ਬੜੇ ਹੀ ਮਸ਼ਹੂਰ ਰਾਈਟਰ ਨੇ ਜਿਨ੍ਹਾਂ ਨੇ ਪੰਥ ਨੂੰ ਬੜੀਆਂ ਪੁਸਤਕਾਂ ਦਿੱਤੀਆਂ ਨੇ। On behalf of Ramgarhia Council UK, मैं congratulate to जयदेव सिंह जी आनंद। बहुत बहुत उन्होंने धन्यवाद है। आओ सुनिए नरिंदर सिंह जी उबी।
ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਸੰਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It gives me a great pleasure, not just a pleasure, it's a privilege to be here on Independence Day and the 40th anniversary of this Guru Kar. I'd like to congratulate the committee for doing such a wonderful job. At the same time, my colleague Ranbir Singh already given quite an outset on the history of Maharaja Jaswant Singh Ramgarhia. It's said, history must be repeated, so I'll probably repeat a lot of the things that he already said. I apologize that at the beginning for that. But there is a saying, एक वो होते हैं जो ज़माने के साथ साथ बदलते हैं, एक वो होते हैं जो ज़माने को बदल देते हैं. It's a saying that there are those who change with the world, but there are those who change the world itself. And that is Maharaja Jaswant Singh Ramgarhia, who made a tremendous change within the Sikh family. And I like to say, Ramgarhia, as has been said, is not a caste. It is Ramgarhia is an honor that's been bestowed on the Sikhs, and it's been the part of everybody's been part of that Ramgarhia column itself. So, certainly, what I'll do is I'll leave a part of the history which Ranbir Singh has already shared with us. I'm just going to go to some of the main events that Maharaja Jaswant Singh Ramgarhia has given for us, how he's been going forward within the fund itself. So in 1938, when Nadir Shah attacked Punjab, the ruler of Punjab, Zakaria Khan, decided to make up with the Sikhs to fight against Nadir Shah, and with their help, he went forward. In return, he offered some areas from his ruler to the honor the Sikhs, to give them the areas from which he accepted with the Khalsa fund itself. So most of the Sikh warriors got enrolled into the Jafar Khan side, along with Gyani Bhagwan Singh Ji and Jaswant Singh Ramgarhia. At the time, he was known as Ramgarhia, but Jaswant Singh only. So Nadir Shah and Zakaria Khan forces fought with both Gyani Bhagwan Singh Ji and Jaswant Singh with great bravery and won battle, but at the cost of lost his father, Gyani Bhagwan Singh. Jaswant Singh Ji was about 15 years old then, and Jakair Khan was very much impressed with his bravery and the fighting skills of this young man. Jakair Khan gave 5 villages to Jaswant Singh and made him a Risaldar, who was quite an important uh, presence at the time. So this started Jaswant Singh's political career by administrating the villages and other land area which was sufficiently under his control at that time. Zakaria Khan died in 1745. Both his sons started fighting with each other for the seat of power. This feud gave Sikhs an opportunity to increase their strength and power. The Sikhs started celebrating functions at Anandpur Sahib and Amritsar in huge numbers with discussions of security arrangements and other well-being of the Sikhs for the future. During the Vaisakhi celebration in Amritsar in 1747, it was suggested to make war at Amritsar for the protection of a spiritual and most revered place at Golden Temple. This proposal was unanimously accepted, and it was decided to build the fort and name it Ram Rani after the name of Shri Guru Ramdas, founder of the Amritsar city and Amritsar. Jaswant Singh Ji was in the forefront in making this Ram Rani. After Zakaria Khan, Mir Mannu was the Mughal general of the Punjab, and Mir Mannu felt threatened by the Sikhs of the increasing power and the presence in Punjab, and took it as a sign of danger to his authority and ordered the killing of the Sikhs wherever they may be. So the Sikhs had no option but to take shelter in the jungles, in the hilly areas, as before. And Amritsar Sikh went to the Jalandhar, where Adina Beg was ruling. So he took over the Jalandhar district at the time. Mir Mannu sent orders to the Adina Beg, also to Sikhs. Adina Beg was
a very wise ruler and safeguarded the Sikhs for his own benefits. Adina had a kind of a secret pact with him at the time. However, this didn't really last too long. But during the time of the Mughal forces surrounding the Ramgarh fort, which remained under the siege for many months, the forces were now in a very critical condition. But Jassa Singh decided to help the brethren at the Ramgarh and save the Sikhs from the Mughal time. So he went inside the Ramgarh with all the forces and started fighting against the Mughal forces. This created a great discouragement in the Mughal forces, and they withdrew. Now, once again, Jassa Singh Ramgarh was in the front of what was given the great respect and the honor by all Sikhs and also the Mughals after this event. He was given the charge and control of Jassa Singh then this to fortify and solidify Ramgarh Fort, to keep a large number of forces there, and renamed it Ramgarh Fort. Now, nobody started calling him as Ramgarh from there on. As I said before, the word Ramgarhya is not a caste. It's a honor that has been bestowed on the Sikhs and the Sikhs. So all the Sikhs inside the Ramgarh fort are very proud, calling themselves Ramgarhya. So as I explained, it wasn't simply just, as we talked about earlier, the doers, but it was everybody else who was involved within the Ramgarhya, in the Ramgarh fort. They were all called Ramgarhya. Very proud of that. Honor. In 1762 to 1764, Ahmad Shah Abdali made many attacks on the Sikh. The Sikh forces then started to revolt under the command of Jassa Singh. And I think, as Ranveer Singh has explained, from there on, the Ramgarhyanis excelled and they took over the before and a lot of other parts thereof. So it is, as has been explained already, we are proud to be Ramgarhyans, and we are one of the Muslims who then, at the time of releasing, went forward to have a big empire. And I think this all goes back to the teachings of our Guru and how we taken learned that aspect of life through the city itself. And that is what we are trying to promote here today, that Sikhi is not simply a kind of a religion, but it is a way of life, and excelling your life to be a better person going forward. And that's the examples that you see, not in just Scotland, but in all of this UK and all of the world. And then you can see the work that's been done by the Sikhs. And as part of the Sikhs around the forefront, all of that. So I'd like to thank, as I said, the committee here today, and I'd like to thank everybody for attending on behalf of the Ramgarhya Council UK, and hopefully we can go forward and look more functions and other events that we can be done in the past. So I won't take any more of your time. I know a lot of people have a lot more to say from here on. So, Waheguru Ji Ka Khalsa, Waheguru Ji Ki ਇਹ ਸਨ ਰਾਮਗੜੀਆ ਕੌਂਸਲ ਯੂਕੇ ਦੇ ਅਸਿਸਟੈਂਟ ਜਨਰਲ ਸੈਕਟਰੀ। ਧੰਨਵਾਦ ਹੈ ਇਹਨਾਂ ਦਾ। ਨਰਿੰਦਰਜੀਤ ਸਿੰਘ ਜੀ ਨੂੰ ਪਲੀਜ਼ ਇੱਥੇ ਸਟੇਜ ਦੇ ਲਾਗੇ ਰਹੋ। ਮੈਂ ਭੈਣ ਜੀ ਲਖਵਿੰਦਰ ਕੌਰ ਉਡੀ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਇੱਧਰ ਆ ਜਾਣ। ਨਿੱਜਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ 2 ਮਿੰਟ ਦੇਵਾਂ, ਪਲੀਜ਼ ਕਿਰਪਾਲ ਸਿੰਘ ਜੀ ਸਗੋਂ 2 ਮਿੰਟ, ਉਹਨਾਂ ਤੋਂ ਬਾਅਦ ਆਪਣੇ ਜਗਤਾਰ ਸਿੰਘ ਜੀ ਨਿੱਜਰ ਹੋਣੇ ਆਉਣਗੇ। ਪਹਿਲੇ ਕਿਰਪਾਲ ਸਿੰਘ ਜੀ ਸਗੋਂ 2 ਮਿੰਟ ਲਈ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਬਹੁਤਾ ਲੰਮਾ ਸਮਾਂ ਨਹੀਂ ਹੈ ਹੁਣ। ਕਿਰਪਾਲ ਸਿੰਘ ਜੀ ਸਗੋਂ ਸਾਡੇ ਰਾਮਗੜੀਆ ਕੌਂਸਲ ਯੂਕੇ ਦੇ ਪ੍ਰਧਾਨ ਪਿਛਲੀ ਵਾਰੀ ਸੀ ਤੇ ਰਾਮਗੜੀਆ ਗੁਰਦੁਆਰਾ ਲਿਸਟ ਦੇ ਜਨਰਲ ਸਕੱਤਰ ਨੇ, ਕੌਮ ਦੇ ਮਹਾਨ ਸੇਵਾਦਾਰ ਨੇ। ਆਓ
ਦੇ 2 ਕਮੈਂਟਰੀ ਆਪਾਂ ਵਿਚਾਰ ਸੁਣੀਏ ਤੇ ਹਾਜ਼ਰੀ ਜ਼ਰੂਰ ਲਵਾਉਣ। ਥੈਂਕ ਯੂ। ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੋ ਬੈਠੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰੂਆਂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਹੈ ਕਿ ਸਮਾਂ ਕਾਫੀ ਹੋ ਚੁੱਕਾ ਹੈ ਅਤੇ ਸਾਡੇ ਵੀਰਾਂ ਨੇ ਆਪਣੇ ਵਿਚਾਰ ਆਪਣੇ ਸਭ ਨੂੰ ਕਰਵਾਏ ਹਨ। I would like to take this opportunity, first of all, to congratulate Gunana Gurdwara Glasgow on their 40th anniversary, and at the same time, the celebration of Maharaja Jassa Singh Ramgarhia Missile Day in Glasgow. We've done this in Kenya. We were going to do it in Canada last year, but we didn't have because of the COVID, we couldn't do it. But it is sometimes the things that go in the background are unnoticed. For example, to set up this trip, even though we come from the Midlands or England, but it has taken a lot of organization to do this. I thank Rajinder Singh ji, the current president of Ramgarhia Council UK, Vidhi Saab, Congress Saab, Narinder Singh, and other people, Jutla Saab, and the whole of the team that have worked tirelessly to put the whole thing together. I would like to, from the bottom of my heart and from the organization itself, and I would like to congratulate the Gurdwara Sahib on their 40th anniversary personally from myself and Ramgarhia board, from where we come, and my Assistant General Secretary, Hen Singh Pudra, who is here as well. I hope we will get an opportunity to thank you all in person. And it's very, very difficult to put everything together, and I really congratulate the whole thing that they've done a fantastic job, and I wish them all the best in future so that they can carry on this good work. And I'd like to congratulate the people of Scotland. I've been there before, but we were pleasantly surprised when we went through Edinburgh, how clean the city is. You know, maybe we only went to those parts, but I don't know. But Scotland is beautiful, honestly. People are fantastic. And at the same time, I would like to thank Sikh Channel, who have made an effort to come and present this report, the whole program, and they will be transmitting on Sikh Channel at the near future. So all I would like to say is thank you very much. मैं पंबरा साहब जी का ਅਤੇ ਜੋ ਇੱਥੇ ਦੀ ਮੈਨੇਜਮੈਂਟ ਕਮੇਟੀ ਆ ਉਹਨਾਂ ਦਾ ਹਾਰਦਿਕ ਧੰਨਵਾਦੀ ਹਾਂ ਜਿਨ੍ਹਾਂ ਨੇ ਦਾਸ ਨੂੰ ਕੁਝ ਮਿੰਟਾਂ ਵਾਸਤੇ ਆਪ ਜੀ ਨੂੰ ਸੰਬੋਧਨ ਹੋਣ ਦਾ ਮੌਕਾ ਦਿੱਤਾ ਗਿਆ ਹੈ। ਸੋ ਆਓ ਅਖੀਰ ਵਿੱਚ ਆਪਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੇ ਕਿਸੇ ਦਾ ਨਾਮ ਭੁੱਲ ਗਿਆ ਹੋਵੇ ਤਾਂ ਦਾਸ ਹਿਮਾ ਦਾ ਜਾਕਟ ਹੈ। ਪਿੱਛੇ ਸਰਦਾਰ ਜੋਤਲਾ ਸਾਹਿਬ ਹਰਜਿੰਦਰ ਸਿੰਘ ਜੋ ਬੈਠੇ ਹਨ ਅਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਰਤਾਰ ਸਿੰਘ ਜੀ ਤੋਂ ਮੈਂ ਬੇਨਤੀ ਕਰਦਾ ਹਾਂ ਗੋਬਿੰਦਰ ਕੌਰ ਸਤੋ ਇੱਥੇ ਆ ਜਾਣ ਤੇ ਉਹਨਾਂ ਨੂੰ ਸਰੋਪਾਉ ਦਿੱਤਾ ਜਾਏਗਾ। ਹੁਣ ਨਿੱਜਰ ਸਾਹਿਬ ਆਪਣੇ ਸਿੱਖ ਚੈਨਲ ਵਾਲੇ ਉਹਨਾਂ ਨੇ ਕਿਸੇ ਜ਼ਰੂਰੀ ਕੰਮ ਜਾਣਾ ਹੈ। ਸਿਰਫ 1 ਮਿੰਟ ਲਈ ਉਹ ਸੰਗਤਾਂ ਦੀ ਹਾਜ਼ਰੀ ਲਵਾਉਣਗੇ। ਆਓ ਕਰਤਾਰ ਸਿੰਘ ਜੀ ਨਿੱਜਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਗੁਰਦੁਆਰਾ ਸਿੱਖ ਟੈਂਪਲ ਰਾਮਗੜੀਆ ਐਸੋਸੀਏਸ਼ਨ ਦੀ 40ਵੀਂ ਵਰ੍ਹੇਗੰਢ ਅਤੇ ਪੰਥ ਦੇ ਮਹਾਨ ਸਪੂਤ ਮਹਾਨ ਜਰਨੈਲ ਨਰਤਕ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਦਾ 295 ਜਨਮ ਦਿਨ ਮਨਾ ਰਹੀ ਗੁਰੂ ਸਾਹਿਬ ਸੰਗਤ ਦੀ ਗੱਜ ਕੇ ਫਤਿਹ ਪ੍ਰਭੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜਾ
ਵਧੀਆ ਢੰਗ ਦੇ ਨਾਲ ਡਿਟੇਲ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਦੇ ਬਾਰੇ ਦੱਸਿਆ। ਜੇ ਆਪਾਂ ਗੱਲ ਕਰੀਏ ਕਿ ਆਪਾਂ ਸਿੱਖ ਕੌਮ ਨੇ ਜੋ ਕੰਮ ਕੀਤਾ ਦੱਸ ਨਹੀਂ ਸਕਦੇ। ਗੁਰਬਾਣੀ ਕਹਿੰਦੀ ਆ ਇੱਕ ਦੂਜੀ ਪੋ ਲੱਖ ਹੋਵੇ, ਲੱਖ ਹੋਵੇ ਲੱਖ 20 ਲੱਖ ਲੱਖ ਗੇੜਾ ਕੀ ਇੱਕ ਨਾਮ ਜਗਦੀਸ਼। ਲੱਖਾਂ ਕਰੋੜਾਂ ਜਵਾਨਾਂ ਦੇ ਨਾਲ ਬਾਜਾਂ ਦੀ ਨਹੀਂ ਮੰਨ ਦੱਸ ਸਕਦੇ। ਕਹਿ ਲਓ ਕਿੱਡੇ ਤਕੜੇ ਕੰਮ ਕੀਤੇ ਆ। ਚਮਕੌਰ ਦੀ ਕੱਚੀ ਗੜੀ, ਇੱਕ ਬੰਨੇ 20 ਲੱਖ, ਇੱਕ ਬੰਨੇ 40 ਸਿੰਘ। ਉਸੇ ਇਤਿਹਾਸ ਨੂੰ ਦੁਹਰਾਇਆ 84 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ, ਉਹ ਵੀ 100 ਸਿੱਖ। ਇੱਕ ਬੰਨੇ ਇੰਡੀਆ ਦੀ ਉਹ ਫੌਜ ਜਿਹੜੀ ਆਪਣੇ ਆਪ ਨੂੰ ਕਹਿੰਦੀ ਘੁੰਮਦੀ ਆ। ਗੁਰੂ ਘਰ ਇੱਥੇ ਹੀ ਬਸ ਨਹੀਂ। ਆਪਾਂ ਕੀ ਵੇਖ ਰਹੇ ਅਫਗਾਨਿਸਤਾਨ ਦੇ ਵਿੱਚ ਕੀ ਹੋ ਰਿਹਾ ਹੁੰਦਾ, ਉਹਨੂੰ ਜਿੱਤਿਆ ਨਹੀਂ ਜਾ ਸਕਦਾ। ਅਮਰੀਕਾ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ। ਰਸ਼ੀਆ ਨੇ ਜ਼ੋਰ ਲਾ ਲਿਆ। ਰਸ਼ੀਆ ਨੇ 50% ਫੌਜਾਂ ਆਪਣੀਆਂ ਮਰਵਾ ਦਿੱਤੀਆਂ। ਨਾਟੋ ਨੇ ਸਾਰੇ ਰਲ ਕੇ ਗੁਰੂ ਪਿਆਰੋ 12-13 ਹਜ਼ਾਰ ਆਪਣੀਆਂ ਫੌਜਾਂ ਉੱਤੇ ਮਰਵਾ ਦਿੱਤੀਆਂ। ਹਾਰ ਕੇ ਉੱਥੋਂ ਨਿਕਲਣਾ ਪਿਆ ਤੇ ਉੱਥੇ ਜੋ ਸਥਿਤੀ ਤੁਹਾਡੇ ਸਾਹਮਣੇ। ਉੱਥੇ ਕਿੰਨੇ ਜਿੱਤਿਆ? ਸਰਦਾਰ ਹਰੀ ਸਿੰਘ, ਮਹਾਰਾਜਾ ਰਣਜੀਤ ਸਿੰਘ, ਜੱਸਾ ਸਿੰਘ ਰਾਮਗੜੀਆ ਹੋਣਾ ਉੱਥੇ ਝੰਡੇ ਚੜਾ ਕੇ ਦਿੱਤਾ, ਜਿਹਨੂੰ ਅੱਜ ਤੱਕ ਕੋਈ ਨਹੀਂ ਜਿੱਤ ਸਕਿਆ। ਉਹਨੂੰ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਜਿੱਤਿਆ। ਇੱਥੇ ਹੀ ਬਸ ਨਹੀਂ, ਆਪਾਂ ਪ੍ਰਚਾਰ ਸੁਣੀ ਜਾਂਦੇ, ਇਹਨੂੰ ਮਨ ਚ ਵਿਚਾਰਿਆ ਕਰੋ। ਛੋਟੀ ਜਿਹੀ ਗੱਲ ਜਿਹਨੂੰ ਆਪਾਂ ਤੱਕ ਕਹਿੰਦੇ ਦਿੱਲੀ ਦਾ, ਜਿਹੜਾ ਅੱਜ ਤੱਕ ਕਿਸਾਨ ਨੂੰ ਆਪਣਾ ਬਣਦਾ ਹੱਕ ਨਹੀਂ ਦੇ ਰਿਹਾ, ਜਿਹੜਾ ਆਪ ਭੁੱਖਾਰੀ ਦਾ ਢਿੱਡ ਭਰਦਾ ਸਾਰੀ ਦੁਨੀਆ ਦਾ, ਉਹ ਤੱਕ ਜਿੱਥੇ ਫੈਸਲੇ ਹੁੰਦੇ ਸੀ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ, ਹੋਰ ਯੋਧਿਆਂ ਨੇ ਉਹਨੂੰ ਪੁੱਟ ਕੇ ਅੰਮ੍ਰਿਤਸਰ ਲਿਆ। ਅੱਜ ਵੀ ਉੱਥੇ ਗੁਰੂ ਪਿਆਰਿਓ ਏਦਾਂ ਦੇਸ਼ਾਂ ਦੇ ਵਿੱਚ ਵੀ ਜੋ ਕੰਮ ਕੀਤਾ ਵਾ ਸਿੱਖਾਂ ਨੇ, ਇੱਥੇ ਗੁਰੂ ਪਿਆਰਿਓ ਨਿਸ਼ਾਨ ਸਾਹਿਬ ਭੁੱਲ ਰਹੇ ਆ। ਦੇਖੋ ਕਮਿਊਨਿਟੀ ਦੇ ਵਿੱਚ ਆਪਣੀ ਕਮਿਊਨਿਟੀ ਨੇ 1999 ਦੇ ਵਿੱਚ ਚੌਂਕ ਦੇ ਵਿੱਚ ਜਿਹੜਾ ਵਾ ਉੱਥੇ ਖੰਡੇ ਵਾਲੇ ਚੌਂਕ ਬਣਾ ਦਿੱਤੇ ਆ। ਮੈਨੂੰ ਜਾਣ ਦਾ ਮੌਕਾ ਮਿਲਦਾ, ਤਕਰੀਬਨ 10-11 ਸਾਲ ਹੋ ਗਏ। ਹਰ ਹਫ਼ਤੇ ਦੁਨੀਆ ਭਰ ਦੇ ਵਿੱਚ ਉੱਥੇ ਕੈਨੇਡਾ ਦੇ ਵਿੱਚ ਵੀ ਗੁਰੂ ਪਿਆਰਿਓ ਰਾਮਗੜੀਆ ਬੜੀ ਤਗੜੀ ਕਮਿਊਨਿਟੀ ਆ, ਉਹਨਾਂ ਨਾਲ ਵੀ ਮਿਲਦਾ ਮੌਕਾ ਮਿਲਦਾ। ਮੇਰੇ ਨਾਲ ਸਾਬੀ ਸਾਹਿਬ ਵੀ ਆਏ ਆ, ਜਿਹੜੇ ਕਿ ਕੌਂਸਲ ਰਹੇ ਆ, 2 ਵਾਰੀ MP ਦੀ ਸੀਟ ਤੇ ਲੜੇ ਵੀ ਆ ਗੁਰਦੁਆਰੇ ਦੇ ਗੁਰੂ ਪਿਆਰਿਓ। ਬਾਲ ਸਾਹਿਬ ਨੇ ਵੀ ਆਉਣਾ ਸੀ, ਕਿਉਂਕਿ ਬੜੇ ਰੁਝੇਵੇਂ ਅੱਜ ਜਿਸ ਤਰ੍ਹਾਂ 40ਵੀਂ ਵਰ੍ਹੇਗੰਢ ਆਪਾਂ ਮਨਾ ਰਹੇ ਹਾਂ ਗੁਰਦੁਆਰਾ ਇੱਥੇ ਗਲਾਸਗੋ ਵਿਖੇ, ਅੱਜ 60ਵੀਂ ਵਰ੍ਹੇਗੰਢ ਗੁਰਦੁਆਰਾ ਗੁਰੂ ਨਾਨਕ ਸਮੈਤਕ ਦੀ 60ਵੀਂ ਵਰ੍ਹੇਗੰਢ ਆ ਗੁਰੂ ਪਿਆਰਿਓ। ਉੱਥੇ ਬਾਲ ਸਾਹਿਬ ਸਾਰੀ ਟੀਮ ਨੂੰ ਲੈ ਕੇ ਆ, ਸਿੱਖ ਚੈਨਲ ਬੜੀਆਂ ਸੇਵਾਵਾਂ ਨਿਭਾ ਰਿਹਾ। ਅੱਜ ਹੀ ਇੱਕ ਗੁਰਦੁਆਰਾ ਆਸਟ੍ਰੇਲੀਆ ਦੇ ਵਿੱਚ ਗਲਾਸ ਖੁੱਲ ਰਿਹਾ, ਉੱਥੇ ਵੀ ਸਾਡੀਆਂ ਸਿੱਖ ਚੱਲਦੀਆਂ ਟੀਮਾਂ, ਕੈਨੇਡਾ ਦੀ ਸਿੱਖ ਚੱਲਦੀਆਂ ਟੀਮਾਂ। ਗੁਰੂ ਪਿਆਰਿਓ ਇਹ ਇੱਕ ਤੁਹਾਡੀ ਦੇਣ ਆ। ਸਿੱਖ ਚੈਨਲ ਪਹਿਲਾ ਚੈਨਲ ਆ, ਸਾਰੇ ਚੈਨਲ ਧੰਤਾ ਦੇ ਜੁਗੇ। ਮੈਂ ਆਖਿਆ ਮੈਂ ਬੜਾ ਤਕੜਾ ਬੁਲਾਣਾ, ਜਿਹਦਾ ਮਨ ਦੂਜੇ ਮਾੜੇ ਸੀ, ਸਾਰੇ ਚੰਗੇ ਆ। ਸਿੱਖ ਚੈਨਲ ਪਹਿਲਾ ਚੈਨਲ ਆ ਦੁਨੀਆ ਦੇ ਵਿੱਚ ਸਿੱਖਾਂ ਦਾ ਗੁਰੂ ਪਿਆਰਿਓ। ਔਰ ਜਿਹਨੇ ਹਰ ਇੱਕ ਨੇ ਵੇਖੋ ਹੁਣ ਗੁਰਦੁਆਰਾ ਰਾਮਗੜੀਆ ਸਿੱਖ ਐਸੋਸੀਏਸ਼ਨ ਨੇ ਕਿੰਨਾ ਵੱਡਾ ਉਪਰਾਲਾ ਕੀਤਾ। ਮੈਂ ਤੁਹਾਡੇ ਕੋਲ ਪੁੱਛਦਾ ਕਿ ਜੇ ਸਿੱਖ ਚੈਨਲ ਨਾ ਇੱਥੇ ਹੋਵੇ ਤੇ ਆਵਾਜ਼ ਕਿੱਦਾਂ ਬਾਹਰ ਜਾਵੇ। ਅੱਜ ਇੱਥੇ ਕਿੰਨੇ ਬੁਲਾਰੇ ਬੋਲੇ ਆ, ਦੁਨੀਆ ਵੇਖਣ ਦੇ ਜਾ ਕੇ ਗੁਰਦੁਆਰਾ ਸਿੱਖ ਟੈਂਪਲ ਰਾਮਗੜੀਆ ਐਸੋਸੀਏਸ਼ਨ 40ਵੀਂ ਵਰ੍ਹੇਗੰਢ ਬਣਾਈ ਆ। ਸਿੱਖ ਚੰਦ ਦੀ ਬੜੀ ਵੱਡੀ ਦੇਣ ਆ। 10 ਵੀ 4 ਮਹੀਨੇ ਦਿੱਲੀ ਲਾ ਕੇ ਕਿਸਾਨਾਂ ਦੇ ਮੋਰਚੇ ਤੇ ਗੁਰੂ ਪਿਆਰਿਓ ਤੁਸੀਂ ਬੜਾ ਸਪੋਰਟ ਕੀਤੀ ਉੱਥੇ। ਅਖੀਰ ਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵਾਂ ਗੁਰੂ ਪਿਆਰਿਓ ਕਿ ਪਰਸੋਂ ਫੋਨ ਆਇਆ ਸੀ ਇੱਕ ਹਰਿਆਣੇ ਤੋਂ, ਹਿਸਾਰ ਤੋਂ। ਮੈਂ ਸਟੂਡੀਓ ਵਿੱਚ ਸਾਡੀ ਟੀਮ ਸੀ, ਉਹ ਕਹਿੰਦੇ ਜੀ ਕਿ ਅਸੀਂ ਕੁੜੀ ਦਾ ਵਿਆਹ ਕੀਤਾ 2018 ਦੇ ਵਿੱਚ, 2.5 ਲੱਖ ਰੁਪਈਆ ਲੱਗਾ, ਉਹਨੂੰ ਵਿਆਜ ਪੈ ਗਿਆ 8 ਲੱਖ ਰੁਪਈਆ ਹੋ ਗਿਆ, ਔਰ ਅਸੀਂ ਤੁਹਾਨੂੰ ਉਹਦੀ ਫਿਲਮ ਵਿਖਾ ਰਹੇ ਹਾਂ। ਮੈਂ ਮਨੇਰੇ ਪਰਸੋਂ ਬੰਦਾ ਭੇਜਿਆ 2:30 ਵਜੇ ਅੰਮ੍ਰਿਤਸਰ ਤੋਂ ਚੱਲਿਆ, ਜਿਹਨੇ ਆਣ ਕੇ ਸਾਨੂੰ ਡਾਕੂਮੈਂਟਰੀ ਬਣਾਈ। ਕੌਂਸਲ ਨੂੰ ਨਾਲ ਲੈ ਕੇ, ਹਰਿਆਣੇ ਦੇ ਕੌਂਸਲ ਨੂੰ ਨਾਲ ਲੈ ਕੇ, ਸਾਰਾ ਵਿਟਨੈਸ ਜਿਹਨੇ ਉਹਦੀ ਜਗ੍ਹਾ ਖਰੀਦਣੀ ਆ ਸਾਰਾ ਰਜਿਸਟਰੀ ਹੋ ਚੁੱਕੀ ਆ। ਉਹਨੂੰ ਕੌਂਸਲਰ ਨੂੰ ਕਿਹਾ ਉੱਥੇ ਪਤਵੰਤੇ ਇਕੱਠੇ ਕੀਤੇ ਹੁੰਦੇ। ਅਸੀਂ 8 ਵਾਰੀ ਜਿਹੜਾ ਇਹਦਾ ਟਾਈਮ ਗਾਂ ਵਧਾਇਆ, ਹੁਣ ਕਚਹਿਰੀ ਦੇ ਵਿੱਚ ਰਜਿਸਟਰੀ ਹੋ ਚੁੱਕੀ ਆ। 8 ਲੱਖ ਜੇ ਇਹਨੇ ਨਾਂ ਦਿੱਤਾ ਤੇ 1 ਸਤੰਬਰ ਨੂੰ, ਅੱਜ 29 31 ਇਹਦੇ ਵਿੱਚ ਉਹਦਾ ਜਿਹੜੀ ਆ ਕੁਰਕੀ ਹੋ ਜਾਣੀ ਆ। ਸੋ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਆਪਣਾ ਤਿਲ ਫੁੱਲ ਦੇਣਾ ਵਾ ਥੱਲੇ ਜਿਹੜਾ ਵਾ ਸਟਾਰ ਲੱਗਾ ਸਿੱਖ ਜਾਂਦਾ, ਜ਼ਰੂਰ ਆਪਣਾ ਤਿਲ ਫੁੱਲ ਦੇ ਕੇ ਤੇ ਆਪਾਂ ਉਹਨੂੰ ਜਿਹੜਾ ਬਚਾਈਏ ਗੁਰੂ ਪਿਆਰਿਓ। ਔਰ ਮੁਗਲਾਂ ਦੀ ਗੱਲ ਕੀਤੀ ਆ, ਮੈਂ ਇੱਕ ਸੈਂਡ ਲੈਣਾ ਵਾ ਗੁਰੂ ਪਿਆਰਿਓ ਸਾਰਿਆਂ ਨੇ। ਔਰ ਮੁਗਲਾਂ ਦੇ ਸਮੇਂ ਦੇ ਵਿੱਚ ਕਿੰਨਾ ਜੱਸਾ ਸਿੰਘ ਰਾਮਗੜੀਆ ਨੇ ਮੋਰਚੇ ਮਾਰੇ। ਔਰ ਪੰਜਾਬ ਦੀ ਧਰਤੀ ਚਾਹੇ ਉਹ ਪਾਕਿਸਤਾਨ ਚ ਰਹੀ ਆ, ਪੈਰ ਨਹੀਂ ਧਰਦਾ ਵੈਲੀ ਨੂੰ। ਜਿਹੜੇ ਪੰਜਾਬ ਦਰਦੀ ਆ ਉਹਨਾਂ ਦੀ ਅੱਖਾਂ 'ਚ ਅੱਥਰੂ ਆ। ਉਹ ਕਿਹੜੀ ਗੱਲ ਹੋ ਗਈ ਸੀ 1947 ਦੇ ਵਿੱਚ? ਉਹ ਕਿਹੜੇ ਸਾਡੇ ਲੀਡਰ ਸੀਗੇ ਪੁਰਾਣੇ ਯੋਧਿਆਂ ਨੇ ਪੈਰ ਨਹੀਂ ਧਰ ਦਿੱਤਾ, ਜਿਨ੍ਹਾਂ ਨੇ ਗੁਰਦੁਆਰੇ ਸਾਰੇ ਸਪੁਰਦ ਕਰਤੇ। ਗੁਰਦ ਪਿਆਰਿਓ ਗੁਰਦੁਆਰੇ ਸਪੁਰਦ ਕਰਤੇ। ਇਹ ਸੋਚਣ ਵਾਲੀ ਗੱਲ ਹੈ ਗੁਰੂ ਪਿਆਰਿਓ। ਕੌਮ ਨੂੰ ਹਲੂਣਾ ਜਿਹੜਾ ਵਾ ਦੇਣਾ ਚਾਹੀਦਾ। ਪੰਜਾਬੀ ਬੋਲਿਆ ਕਰੋ ਘਰਾਂ ਦੇ ਵਿੱਚ,
ਤੇ ਪੰਜਾਬੀ ਬੱਚਿਆਂ ਨੂੰ ਸਿਖਾਇਆ ਕਰੋ। ਜੇ ਪੰਜਾਬੀ ਨਾ ਆਪਾਂ ਸਿੱਖੇ ਤੇ ਗੁਰੂ ਪਿਆਰੇ ਗੁਰੂ ਗ੍ਰੰਥ ਸਾਹਿਬ ਦੇ ਪਾਠ ਕੌਣ ਕਰੂਗਾ? ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਸਾਰੀ ਹੀ ਇੱਥੇ ਦੇ ਪ੍ਰਬੰਧਕਾਂ ਦਾ, ਟਰਸਟੀਆਂ ਦਾ, ਜਿਹੜੀ ਆਪਣੇ ਬਾਹਰੋਂ ਵੀ ਆਈਆਂ ਮੇਰੇ ਵੀਰ, ਸਾਰੇ ਵਰਲਡ ਦੇ ਵਿੱਚ ਰਾਮਗੜੀਆ ਜਿਹੜੇ ਸਾਡੇ ਵੀਰ ਭਰਾ ਰਹਿੰਦੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ। ਸਿੱਖ ਚੈਨਲ ਦੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਸਰਦਾਰ ਤਰਵਿੰਦਰ ਸਿੰਘ ਲਾਲੀ ਮੇਰੇ ਨਾਲ ਜਾਂਦੇ ਸਾਰੇ ਦੇਸ਼ਾਂ 'ਚ ਕੈਮਰੇ ਤੇ ਖੜਿਆ, ਇਹਨਾਂ ਦੇ ਵੀ ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਿੱਖ ਚੈਨਲ ਤੋਂ ਮੇਜਰ ਸਾਹਿਬ ਬੜੇ ਤਕੜੇ ਬੁਲਾਰੇ ਨੇ। ਪਰ ਸਮੇਂ ਦੀ ਘਾਟ ਹੋਣ ਕਰਕੇ ਇਹਨਾਂ ਨੂੰ ਥੋੜਾ ਜਿਹਾ ਘੱਟ ਸਮਾਂ ਦਿੱਤਾ ਗਿਆ ਹੈ, ਕਿਉਂਕਿ ਸਮੇਂ ਨਾਲ ਹੀ ਪਾਬੰਦ ਰਹੀਏ ਤੇ ਪ੍ਰੋਗਰਾਮ ਸਮੇਂ ਤੇ ਹੋ ਸਕਦੇ ਨੇ। ਹੁਣ ਮੈਂ ਬੇਨਤੀ ਕਰਨਾ, ਸਾਡੇ ਪ੍ਰਧਾਨ ਰਜਿੰਦਰ ਸਿੰਘ ਜੀ ਸੀਗਾ, ਉਹ ਮੇਜਰ ਸਾਹਿਬ ਨੂੰ ਹੁਣ ਸਰੋਪਾਓ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਦਿੱਤਾ ਜਾਏਗਾ। ਬੋਲੇ ਸੋ ਨਿਹਾਲ। ਅੱਜ ਨਰਿੰਦਰਜੀਤ ਸਿੰਘ ਜੀ ਅਸਿਸਟੈਂਟ ਜਨਰਲ ਸੈਕਟਰੀ ਬੋਲ ਕੇ ਗਏ ਨੇ। ਉਹਨਾਂ ਦੇ ਪਿਤਾ ਜੀ ਬਲਬੀਰ ਸਿੰਘ ਜੀ ਪਰਵਾਨਾ ਬੜੇ ਮਹਾਨ ਕਵੀ ਨੇ, ਬੜੀਆਂ ਪੁਸਤਕਾਂ ਉਹਨਾਂ ਨੇ ਕੌਮ ਨੂੰ ਦਿੱਤੀਆਂ ਨੇ। ਰਾਮਗੜੀਆ ਕੌਂਸਲ ਯੂਕੇ ਅਤੇ ਸਮੂਹ ਸਾਧ ਸੰਗਤ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ ਹਾਂ। ਤੇ ਉਹਨਾਂ ਨੇ ਕੁਝ ਪੁਸਤਕਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਦਿੱਤੀਆਂ ਨੇ। ਨਰਿੰਦਰਜੀਤ ਸਿੰਘ ਜੀ, ਉਹਨਾਂ ਦੇ ਪਿਤਾ ਬਲਬੀਰ ਸਿੰਘ ਜੀ ਪਰਵਾਨਾ ਜਿਹੜੇ ਬੜੇ ਮਹਾਨ ਕਵੀ ਆਪ ਵੀ ਨੇ ਤੇ ਲਿਖਾਰੀ ਨੇ, ਉਹਨਾਂ ਨੇ ਜੋ ਪੁਸਤਕਾਂ ਦਿੱਤੀਆਂ ਨੇ ਕੌਮ ਲਈ। ਮੈਂ ਅਰਦਾਸ ਕਰਦਾ ਹਾਂ ਕਿ ਪਰਵਾਨਾ ਸਾਹਿਬ ਨੂੰ ਲੰਬੀ ਆਯੂ ਤੇ ਕੌਮ ਦੀ ਸੇਵਾ ਕਰਦੇ ਰਹਿਣ। ਆਓ ਸਰਵਣ ਕਰੀਏ ਪ੍ਰਧਾਨ ਰਜਿੰਦਰ ਸਿੰਘ ਦੀ ਸੀਰਤ। ਸੰਗਤਾਂ ਦੇ ਚਰਨਾਂ ਵਿੱਚ ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰੂ ਦੀ ਬਖਸ਼ਿਸ਼ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਦੇ ਯੋਗ ਹੋ ਜੋ ਸਵੇਰ ਤੋਂ ਲੈ ਕੇ ਹੁਣ ਤੱਕ ਗੁਰੂ ਮਹਾਰਾਜ ਜੀ ਗੁਰੂ ਮਹਾਰਾਜ ਦੀ ਜ਼ਿੰਦਗੀ ਗੋਦ ਦਾ ਆਨੰਦ ਮਾਣ ਰਹੇ ਹੋ। ਕੁਝ ਸਮਾਂ ਪਹਿਲਾਂ ਇੰਨਾ ਖਤਰਨਾਕ ਸੀ ਕਿ ਆਪਾਂ ਇਕੱਠੇ ਨਹੀਂ ਸੀ ਹੋ ਸਕਦੇ, ਜੋ ਆਪ ਨੂੰ ਪਤਾ ਹੀ ਹੈ ਕਿ ਕੋਵਿਡ ਦਾ ਸਮਾਂ ਸੀ। ਗੁਰੂ ਮਹਾਰਾਜ ਨੇ ਪਾਰ ਕਿਰਪਾ ਕੀਤੀ, ਸਾਨੂੰ ਕਿਸ ਭਾਗਾ ਸਮਾਂ ਬਖਸ਼ਿਆ ਹੈ ਗੁਰੂ ਮਹਾਰਾਜ ਦੀ ਗੋਦ ਦਾ ਆਨੰਦ ਮਾਣਨ ਵਾਸਤੇ। ਪਲੱਸ ਆਪਾਂ ਜੋ ਆਪਣੇ ਗੁਰੂ ਘਰਾਂ ਦੇ ਕੰਮ ਹਨ ਉਹ ਵੀ ਕਰ ਸਕੀਏ। ਦਾਸ ਆਪਣੇ ਵੱਲੋਂ, ਰਾਮਗੜੀਆ ਕੌਂਸਲ ਯੂਕੇ ਵੱਲੋਂ ਪ੍ਰਧਾਨ ਗੁਰਦੁਆਰਾ ਗਲਾਸਗੋ ਜੋ ਕਿ ਆਪਣੀ 40ਵੀਂ ਵਰ੍ਹੇਗੰਢ ਮਨਾ ਰਹੇ ਹਨ, ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹੈ। ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇਸ ਤਰ੍ਹਾਂ ਦੀ ਸੰਸਥਾ ਨੂੰ ਚੱਲ ਰਹੀ ਨੂੰ ਸਹਿਯੋਗ ਦੇ ਕੇ ਪ੍ਰਬੰਧਕ ਵੀਰਾਂ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਵੀ ਦਾਸ ਉਹਨਾਂ ਬਸ ਇਹੀ ਬੇਨਤੀ ਕਰੇਗਾ ਕਿ ਪ੍ਰਬੰਧਕ ਵੀਰਾਂ ਦਾ ਸਾਥ ਦਿਓ, ਤਾਂ ਕਿ ਜੋ ਵੀ ਸੰਸਥਾ ਆਪਾਂ ਚਲਾਈ ਹੋਈ ਹੈ ਉਸ ਦੇ ਵਾਸਤੇ ਆਪਾਂ ਸਾਰਿਆਂ ਨੂੰ ਸਹਿਯੋਗ ਦੇ ਨਾਲ ਚਲਾਉਣਾ ਹੈ। ਸਾਡੇ ਬਜ਼ੁਰਗਾਂ ਨੇ ਜੋ ਮਿਹਨਤਾਂ ਮਾਰ ਕੇ ਇਹ ਸ਼ੁਰੂ ਕੀਤਾ ਹੈ, ਅੱਗੇ ਸਾਡਾ ਫਰਜ਼ ਬਣਦਾ ਉਸ ਨੂੰ ਅਸੀਂ ਕੰਟੀਨਿਊ ਤਿਆਰੀ ਔਰ ਰੱਖੀਏ, ਤਾਂ ਕਿ ਜੋ ਸੰਸਥਾਵਾਂ ਬਣਾਈਆਂ ਹਨ ਉਹਨਾਂ ਦਾ ਸਾਰੀਆਂ ਦਾ ਬਣਾਈਆਂ ਦਾ ਫਾਇਦਾ ਵੀ ਤਾਂ ਹੈ ਕਿ ਅਸੀਂ ਆਉਣ ਵਾਲੀ ਕੌਮ ਨੂੰ, ਇਸ ਵਕਤ ਬੱਚਿਆਂ ਨੂੰ ਆਪਣੇ ਲਾ ਸਕੀਏ। ਨਾਲ ਹੀ ਨਾਲ ਅੱਜ ਮੇਨ ਜੋ ਡੇ ਉਸ ਮਹਾਨ ਜਰਨੈਲ ਜੱਸਾ ਸਿੰਘ ਜੀ ਦਾ ਡੇ 298ਵਾਂ ਜਨਮ ਦਿਨ ਮਿਸਰ ਡੇ ਮਨਾਉਣ ਵਾਸਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਅਤੇ ਰਾਮਗੜੀਆ ਕੌਂਸਲ ਯੂਕੇ ਦੇ ਸਾਰੇ ਪਤਵੰਤੇ ਸੱਜਣ ਪਹੁੰਚ ਕੇ ਉਸ ਮਹਾਨ ਯੋਧੇ ਨੂੰ ਸ਼ਰਧਾਂਜਲੀ ਪੇਸ਼ ਕਰਨ ਲਈ ਆਪਾਂ ਪਹੁੰਚੇ ਹਾਂ, ਉਹਨਾਂ ਨੂੰ ਯਾਦ ਕਰਨ ਲਈ ਪਹੁੰਚੇ ਹਾਂ। ਉਹਨਾਂ ਦੀਆਂ ਕੁਰਬਾਨੀਆਂ ਦੇ ਬਾਰੇ ਮੇਰੇ ਤੋਂ ਪਹਿਲਾਂ ਬੁਲਾਰੇ ਸਾਰੇ ਦੱਸ ਗਏ ਹਨ। ਦਾਸ ਇਸ ਪਾਸੇ ਨਹੀਂ ਜਾਏਗਾ, ਸਿਰਫ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ ਕਰਦਾ ਹੋਇਆ ਬਾਕੀ ਜੋ ਹੈ ਸਾਰੇ ਪ੍ਰੋਗਰਾਮਾਂ ਦੇ ਵਿੱਚ ਸਹਿਯੋਗ ਜ਼ਰੂਰ ਦਿਓ, ਤਾਂ ਕਿ ਦੇਖੋ ਸਾਰੀਆਂ ਇਹ ਸੰਗਤਾਂ ਜੋ ਇਸ ਪ੍ਰੋਗਰਾਮ ਨੂੰ ਮਨਾਉਣ ਵਾਸਤੇ ਲੰਡਨ, ਲੈਸਟਰ, ਬਰਮਿੰਘਮ, ਯੂਕੇ ਤੋਂ ਸਾਰੇ ਪਹੁੰਚੇ ਹਨ। ਇਹ ਪ੍ਰੋਗਰਾਮ ਪਹਿਲਾਂ ਬਰਮਿੰਘਮ, ਲੈਸਟਰ ਮਨਾਏ ਗਏ ਹਨ। ਜਿਸ ਤਰ੍ਹਾਂ ਆਪ ਨੇ ਦੱਸਿਆ ਅਫਰੀਕਾ ਵਿੱਚ ਤਕਰੀਬਨ 110 ਡੈਲੀਗੇਟ ਲੈ ਕੇ ਸਨ। ਉਹਨਾਂ ਸਾਰਿਆਂ ਨੇ ਬਹੁਤ ਮਾਣ ਸਤਿਕਾਰ ਕੀਤਾ ਔਰ ਉਹਨਾਂ ਨੇ ਫਿਰ ਵੀ ਉਮੀਦ ਕੀਤੀ ਕਿ ਇਸੇ ਤਰ੍ਹਾਂ ਸਾਡੇ ਨਾਲ ਮਿਲ ਕੇ ਇਹ ਸਾਰੇ ਪ੍ਰੋਗਰਾਮ ਮਨਾਉਂਦੇ ਰਹੋ। ਕੈਨੇਡਾ ਜਾਣ ਦਾ ਜੋ ਪ੍ਰੋਗਰਾਮ ਬਣਿਆ ਸੀ ਕੋਵਿਡ ਦੇ ਕਰਕੇ ਨਹੀਂ ਜਾ ਸਕੇ, ਜੋ ਕਿ ਗਵਰਨਮੈਂਟ ਦੇ ਅਸੂਲ ਹਨ, ਅਸੀਂ ਉਹਨਾਂ ਨੂੰ ਵੀ ਫੋਲੋ ਕਰਨਾ ਸੀ, ਤਾਂ ਕਿ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਵੀ ਨਹੀਂ ਆ ਸਕਦੇ, ਇਸ ਕਰਕੇ ਉਹ ਪ੍ਰੋਗਰਾਮ ਸਾਨੂੰ ਕੈਂਸਲ ਕਰਨਾ ਪਿਆ। ਡੈਲੀਗੇਟ ਸਾਰੇ ਵਾਸ ਲੁਕਿੰਗ ਫੋਰਵਰਡ ਕਿ ਅਸੀਂ ਕੈਨੇਡਾ ਜਾਣਾ ਪ੍ਰੋਗਰਾਮ ਕਰਨ ਵਾਸਤੇ, ਤੇ ਉਹ ਸਾਰੇ ਉੱਥੇ ਪਹੁੰਚਣ ਲਈ ਤਿਆਰ ਸੀ।
ਗੁਰੂ ਮਹਾਰਾਜ ਕਿਰਪਾ ਕਰਨ ਆਉਣ ਵਾਲੇ ਸਮੇਂ ਵਿੱਚ ਫੇਰ ਪ੍ਰੋਗਰਾਮ ਲਿਖੇ ਜਾਣਗੇ, ਉਹਨਾਂ ਸਾਰਿਆਂ ਨੂੰ ਲਿਜਾਇਆ ਜਾਵੇਗਾ ਉੱਥੇ। ਸਿੱਖ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਲਾਈਵ ਪ੍ਰੋਗਰਾਮ ਰਿਕਾਰਡ ਕਰ ਰਹੇ ਹਨ, ਯੂਕੇ ਤੇ ਯੂਰਪ ਦੇ ਵਿੱਚ ਸਾਰਿਆਂ ਨੂੰ ਦਿਖਾ ਰਹੇ ਹਨ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਪਹਿਲਾ ਚੈਨਲ ਹੈ ਆਪਣਾ ਸਾਰਿਆਂ ਦਾ, ਬੜੇ ਚੈਨਲ ਕੋਈ ਵੀ ਸਾਰੇ ਹੀ ਬਹੁਤ ਚੰਗਾ ਕੰਮ ਕਰ ਰਹੇ ਹਨ, ਪਰ ਇਹ ਪਹਿਲਾ ਚੈਨਲ ਹੈ। ਸਾਰੇ ਹੀ ਵੱਧ ਚੜ ਕੇ ਜਦੋਂ ਇਸ ਚੈਨਲ ਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਆਪਣੀ ਕੌਮ ਦੇ ਜੋ ਪ੍ਰੋਗਰਾਮ ਹਨ ਸਾਰੀਆਂ ਹੀ ਸੰਗਤਾਂ ਤੱਕ ਪਹੁੰਚਾ ਸਕਦੇ ਹਾਂ। ਦੂਸਰਾ ਜੋ ਆਪ ਜੀ ਨੇ ਵੀ ਦੱਸਿਆ ਸੀ ਕਿ ਇੰਡੀਆ ਵਿੱਚ ਫਾਰਮਰਸ ਦਾ ਜੋ ਚੱਲ ਰਿਹਾ, ਕਿਸਾਨ ਮਜ਼ਦੂਰ ਏਕਤਾ ਦਾ ਜੋ ਚੱਲ ਰਿਹਾ ਹੈ ਅੰਦੋਲਨ ਚੱਲ ਰਿਹਾ ਹੈ, ਬਹੁਤ ਹੀ ਹਾਰਡ ਕੰਮ ਹੈ ਉਹਨਾਂ ਨੂੰ ਕਰਨ ਲਈ। ਮੀਂਹ ਵੀ ਹਟਾਏ, ਹੁਣ ਧੁੱਪ ਨਹੀਂ ਪੈ ਰਹੀ ਹੈ, ਬਹੁਤ ਬੁਰਾ ਹਾਲ ਹੈ, ਪਰ ਆਪ ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਹੈ। ਇੱਥੋਂ ਜੋ ਵੀ ਮਾਇਆ ਤਨ ਮਨ ਧਨ ਦੇ ਨਾਲ ਉਹਨਾਂ ਦਾ ਸਹਿਯੋਗ ਦੇ ਕੇ ਤੁਸੀਂ ਨਾਲ ਖੜੇ ਹੋ, ਔਰ ਗੁਰੂ ਮਹਾਰਾਜ ਚਰਨ ਚ ਅਰਦਾਸ ਕਰਦਾ ਹਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਉਹਨਾਂ ਦੇ ਜੋ ਬਣਦੇ ਹੋਏ ਹੱਥ ਦੇ ਕੇ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਘਰਾਂ ਵਿੱਚ ਜਾਣ ਤੇ ਤਾਂ ਕਿ ਆਪਣੇ ਜੋ ਕਾਰੋਬਾਰ ਕਰ ਸਕਣ। ਇਹਨਾਂ ਨੂੰ ਕਹਿੰਦਾ ਹੋਇਆ 10 ਕੇ ਬਾਅਦ ਜਾਟਕ ਹੈ ਕਿਉਂਕਿ ਟਾਈਮ ਕਾਫੀ ਹੋ ਚੁੱਕਾ ਹੈ। ਜਿਸ ਤਰ੍ਹਾਂ आपको पता ही है कि ਅਸੀਂ 2 ਵਜੇ ਕੋਚ ਲੀਡ ਕਰਨਾ ਚਾਹੁੰਦੇ ਹਾਂ। तो जो अगला प्रोग्राम है सरदार लक्ष्मण सिंह जी भमरा वो आप जी ਨੂੰ ਦਸਾਉਣਗੇ। ਹੋਈਆਂ ਕੋਲੋਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ। ਇਹ ਸਨ ਰਾਮਗੜੀਆ ਕੌਂਸਲ ਯੂਕੇ ਦੇ ਪ੍ਰਧਾਨ। ਮੈਂ ਬੇਨਤੀ ਕਰਾਂ ਸੁਖਵਿੰਦਰ ਕੌਰ ਸੀਗਾ ਅੱਗੇ ਆ ਜਾਣ ਤੇ ਇਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾਏਗਾ। ਹੁਣ ਮੈਂ ਬੇਨਤੀ ਕਰਾਂ ਕਵੈਂਟਰੀ ਤੋਂ ਰਣਧੀਰ ਸਿੰਘ ਜੀ ਭੰਗਰਾ ਜੋ ਕਵੈਂਟਰੀ ਗੁਰਦੁਆਰੇ ਦੇ ਮੁੱਖ ਸੇਵਕ ਨੇ। ਸਿਰਫ ਹੁਣ ਸਾਰਿਆਂ ਨੇ 1 ਮਿੰਟ ਦੀ ਹਾਜ਼ਰੀ ਲਾਉਣੀ ਹੈ। ਰਣਧੀਰ ਸਿੰਘ ਭੰਗਰਾ। ਉਸ ਤੋਂ ਬਾਅਦ ਜੋਗਾ ਸਿੰਘ ਜੀ ਜੂਤਲੇ ਉਹ ਤਿਆਰ ਰਹਿਣ। ਸਿਰਫ ਸੰਗਤ ਦੇ ਦਰਸ਼ਨ ਕਰਨੇ ਨੇ। ਟਾਈਮ ਦਾ ਜ਼ਰੂਰ ਖਿਆਲ ਰੱਖਿਓ ਕਿ ਆਪਣਾ ਸਮਾਂ ਹੋ ਰਿਹਾ ਹੈ। ਤੇ ਹੁਣ ਰਣਧੀਰ ਸਿੰਘ ਜੀ ਭਮਰਾ ਕੋਵੈਂਟਰੀ ਰਾਮਗੜੀਆ ਗੁਰਦੁਆਰੇ ਦੇ ਮੁੱਖ ਸੇਵਕ। ਕਾਰਯੋਗ ਸਾਧ ਸੰਗਤ ਜੀ, ਆਪ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਕਵੈਂਟਰੀ ਰਾਮਗੜੀਆ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਾਸ ਆਪਣੇ ਵੱਲੋਂ ਸਰਦਾਰ ਜਸਤਾ ਸਿੰਘ ਰਾਮਗੜੀਆ ਉਹਨਾਂ ਦੇ ਜਨਮ ਦਿਹਾੜੇ ਤੇ, ਉਹਨਾਂ ਦੇ ਮਿਸਲ ਡੇ ਤੇ ਆਪ ਸਭ ਨੂੰ ਵਧਾਈ ਦਿੰਦਾ। ਉਸਦੇ ਉਪਰੰਤ ਦਾਸ ਗਲਾਸਕੋ ਦੀਆਂ ਸੰਗਤਾਂ, ਇਹਨਾਂ ਦੀ ਪ੍ਰਬੰਧਕ ਕਮੇਟੀ ਨੂੰ, ਇਹਨਾਂ ਦੇ ਪ੍ਰਧਾਨ ਸਾਹਿਬਾਨਾਂ ਨੂੰ, ਇਹਨਾਂ ਦੇ 40 ਨੇ ਗੁਰੂ ਨਾਨਕ ਗੁਰਦੁਆਰਾ ਸਾਹਿਬ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਹੈ। ਵਾਹਿਗੁਰੂ ਕਰੇ ਇਹ ਗੁਰਦੁਆਰਾ ਤਰੱਕੀ ਕਰਦਾ ਰਹੇ ਤੇ ਚੜ੍ਹਦੀ ਕਲਾ ਵਿੱਚ ਜਾਂਦਾ ਰਹੇ। ਸਰਦਾਰ ਜਸਤਾ ਸਿੰਘ ਰਾਮਗੜੀਆ ਉਹਨਾਂ ਦੀ ਸ਼ਖਸੀਅਤ ਦੇ ਬਾਰੇ ਜਦ ਸੋਚਦਾ ਹੈ, ਜਦ ਦਾਸਵਾਂ ਬਾਰੇ ਸੋਚਦਾ ਹੈ ਤੇ ਉਹਨਾਂ ਦੇ ਜੋ ਲੰਗਰ ਸੀ ਉਹਦਾ ਨਾਮ ਸੀਗਾ ਰਾਮ ਰੂਪ। ਜਦ ਕਿਲੇ ਦੀ ਗੱਲ ਚੱਲਦੀ ਹੈ ਤਾਂ ਰਾਮ ਰੌਣੀ, ਤੇ ਜਦ ਉਹਨਾਂ ਦੀ ਮਿਸਲ ਦੀ ਗੱਲ ਚੱਲਦੀ ਹੈ ਤੇ ਰਾਮਗੜ੍ਹ, ਤੇ ਜਦ ਉਹਨਾਂ ਗੁੰਗਿਆਂ ਦੀ ਗੱਲ ਚੱਲਦੀ ਹੈ ਤਾਂ ਰਾਮਗੜੀਆ ਗੁਰੂ। ਉਹਨਾਂ ਦੇ ਜੀਵਨ ਵਿੱਚ ਹਮੇਸ਼ਾ ਹੀ ਪ੍ਰਭੂ ਦੀ ਭਗਤੀ ਪ੍ਰਧਾਨ ਰਹੀ। ਉਹ ਯੋਧੇ ਸਨ, ਹਰ ਇੱਕ ਸ਼ਾਸਤਰ ਵਿੱਚ ਮਾਰ ਸਨ। ਸਭ ਤੋਂ ਜ਼ਿਆਦਾ ਉਹ ਤੀਰ ਅੰਦਾਜ਼ੀ ਵਿੱਚ ਮਾਰ ਸਨ। ਉਹਨਾਂ ਨੇ ਦਿੱਲੀ ਤੋਂ ਉਹ ਸਿਰ ਪੱਟ ਕੇ ਹਰਿਮੰਦਰ ਸਾਹਿਬ ਲੈ ਕੇ ਆਏ ਤੇ ਉਹ ਹਜੇ ਵੀ ਮੌਜੂਦ ਹੈ ਤੇ ਉੱਥੇ ਆਪਾਂ ਦਰਸ਼ਨ ਕਰ ਸਕਦੇ ਹਾਂ। ਉਹਨਾਂ ਦੇ ਜੋ ਗੁੱਗਾ ਹੈ ਉਹ ਹਜ਼ੂਰ ਸਾਹਿਬ ਵਿਖੇ ਵੀ ਸੀ, ਹੁਣ ਨਹੀਂ। ਇਸ ਦੇ ਉਪਰੰਤ ਦਾਸ ਥੈਂਕਸ ਕਰਦਾ ਹੈ ਰਾਮਗੜੀਆ ਕੌਂਸਲ ਯੂਕੇ ਦਾ,
जिन्होंने कि ये दिवस मनाने का उपराला किया ते बहुत सोहने तरीके नाल बहुत सोहने सजे तरीके नाल प्रबंध किया ते नाल धन्नवाद करता है गुरुद्वारा प्रबंधक कमेटी जिन्होंने कि सानू इत्थे नवाजिया चाह पानी किया बहुत साड़ा स्वागत किया सानू जी आए आख्या ते दास चाहता है कि एक घर इस तरह तरक्की करता रहे ते चढ़ती कला विच रहे दास इन्हें ही कहता हो हमारा याद क्या आओ फतेह की जाइए वाहिगुरू जी का खालसा वाहिगुरू ਇਹ ਸਨ ਰਣਧੀਰ ਸਿੰਘ ਜੀ ਭੰਗਰਾ। ਹੁਣ ਮੈਂ ਬੇਨਤੀ ਕਰਦਾ ਹਾਂ ਜਸਪਾਲ ਜੀ ਭੰਗਰਾ ਆ ਜਾਣ ਤੇ ਹੁਣ ਸਾਬਣ ਕਰੋ ਜੋਗਾ ਸਿੰਘ ਜੀ ਜੁਟਲੇ ਪਲੀਜ਼ ਸਿਰਫ ਹਾਜ਼ਰੀ ਲਾਉਣੀ ਹੈ, ਸਮੇਂ ਦੀ ਬਹੁਤ ਕਮੀ ਹੈ ਤੇ ਬੇਨਤੀ ਪ੍ਰਵਾਨ ਕਰਨੀ ਤਾਂ ਕਿ ਸਮੇਂ ਸਿਰ ਪ੍ਰੋਗਰਾਮ ਨਿਭਾ ਸਕੀਏ। ਸਿਰਫ ਸਕਾਟਲੈਂਡ ਦੀਆਂ ਸੰਗਤਾਂ ਦਾ ਧੰਨਵਾਦ ਕਰਨਾ ਹੈ ਅਤੇ ਜੱਸਾ ਸਿੰਘ ਜੀ ਤੇ ਵਧਾਈ ਦੇਣੀ ਹੈ। आओ जोगा सिंह जी जुट Guru Piyaari Sahib Sangh ji, Waheguru Ji Ka Khalsa, Waheguru Ji Ki Fateh. Honourable Lord Provost, nice to see you here today. Guru Piyaari Singh ji, मेरा नाम है जोगा सिंह जुटला। Last year, I जुड़े हैं with Wrongbury Council UK as Assistant Treasurer and Wrongbury Sabha Southall as Assistant President. Fellow, the Das Lak Lak Badaya Dinda hai, the Wrongbury Association of Glasgow, Guru Nanak Gurdwara, on their 40th anniversary. Congratulations to the Management Committee. They've done a great job, and Sabat Glasgow South Centre. And it's been our love, Tanwat Kardathaga, Managing Committee there, for hosting and celebrating the 298th anniversary of Maharaja Jassa Singh Rambilya. You've heard a lot about Maharaja Jassa Singh. Maharaja Singh was a prominent Sikh leader during the Sikh period of Sikh Confederacy. He was a commander of the Rambilya Missile, and since that time, we've taken the Rambilya title bestowed upon us by him. We at Rambilya Council UK continuously promote the awareness of our Rambilya heritage in the fields of culture, religion, politics, and industry. At Rambilya Sabha Southall, for many years, we've held an annual sports tournament in honour of Maharaja Jassa Singh at Rambilya, comprising of football, hockey, karate, squash, archery, badminton, and many of the children's other activities. The sports tournament promotes teamwork, collaboration, and achievement, as did Maharaja Jassa Singh, Maharaja Jassa Singh Rambilya, Maharaja Jassa Singh Ahluwalia, and Sardar Patel Singh when they formed a joint Sikh army known as the Dal Khalsa to conquer and occupy the Red Fort in 1783 from the Mughal rulers in Delhi. They achieved this through teamwork and collaboration. So once again, thank you to the Rambilya Association of Glasgow and Sabat Glasgow's South England for the warm welcome you've given us all today. Waheguru Ji Ka Khalsa, Waheguru Ji Ki Fateh. ਧੰਨਵਾਦ ਹੈ ਜੋਗਾ ਸਿੰਘ ਜੀ ਜੁਟਲੇ। ਬੇਨਤੀ ਕਰਦਾ ਹਾਂ ਦਲਜੀਤ ਕੌਰ ਜੁਟਲੇ ਉਹ ਵੀ ਅੱਗੇ ਆ ਜਾਣ ਤੇ ਗੁਰੂ ਘਰ ਵੱਲੋਂ ਸੁਭਾਅ ਪ੍ਰਾਪਤ ਕਰਨ। ਹੁਣ ਮੈਂ ਅੱਗੇ ਬੇਨਤੀ ਕਰਦਾ ਹਾਂ ਲੈਸਟਰ ਤੋਂ ਅਸਿਸਟੈਂਟ ਸੈਕਟਰੀ ਹਿੰਦਪਾਲ ਸਿੰਘ ਜੀ ਕੁੰਦਰਾ ਪਲੀਜ਼ ਉਸ ਤੇ ਆ ਜਾਣ ਤੇ ਸਿਰਫ 2 ਮਿੰਟ ਲਈ ਸੰਗਤਾਂ ਨੂੰ ਸੰਬੋਧਨ ਹੋਣਗੇ। ਬਹੁਤਾ ਸਮਾਂ ਨਹੀਂ ਲੈਣਾ, ਹਿਸਟਰੀ ਵੱਲ ਨਾ ਜਾਇਓ, ਸਿਰਫ congratulations and well wishes on 40th anniversary of Guru Nanak Sikh Temple and international event of Ramgarhia Missile. Please, ਇਹੀ ਸ਼ਬਦ ਕਹਿ ਕੇ ਹਾਜ਼ਰੀ ਲਵਾ ਕੇ ਦਾਸਾਂ ਨੂੰ ਧੰਨਵਾਦੀ ਬਣਾਓ। ਥੈਂਕ ਯੂ। ਗੁਰੂ ਚਾਹ ਸਕਦੇ ਜੀਓ ਗੁਰੂ ਸਾਹਿਬਾਨ ਦੀ ਬਖਸ਼ੀ ਫਤਿਹ ਸਾਂਝ ਪਾਣੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਅੱਜ ਇੱਕ ਬਹੁਤ ਹੀ ਖੁਸ਼ਹਾਲ ਦਿਨ ਹੈ, ਇੱਕ ਇਤਿਹਾਸਿਕ ਦਿਨ ਹੈ। ਸਭ ਤੋਂ ਪਹਿਲਾਂ ਤਾਂ ਵਧਾਈਆਂ ਹੈ ਇਸ ਗੁਰੂ ਘਰ ਦੇ ਸੰਗਤਾਂ ਨੂੰ ਅਤੇ ਸੰਗਤਾਂ ਨੂੰ ਜਿਨ੍ਹਾਂ ਨੇ ਇਸ ਗੁਰੂ ਘਰ ਦੀ ਸਥਾਪਨਾ ਦਿਵਸ ਮਨਾਇਆ। ਆਪ ਸਭ ਨੂੰ ਬਹੁਤ ਬਹੁਤ ਵਧਾਈਆਂ।
ਦਾਸ ਆਪਣੇ ਵੱਲੋਂ ਲੈਸਟਰ ਦੀ ਸਮੂਹ ਸੰਗਤ ਵੱਲੋਂ ਸਾਰੀ ਸੰਗਤਾਂ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਪਰਮਾਤਮਾ ਕਰੇ ਇਹ ਗੁਰੂ ਘਰ ਚੜ੍ਹਦੀ ਕਲਾ ਚ ਰਹੇ, ਜੋ ਸੇਵਾ ਕਰਦੇ ਨੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਇੱਕ ਸਿਰਫ ਇੱਕ ਛੋਟੀ ਜਿਹੀ ਗੱਲ ਮੇਰੀ